Ladies and gentlemen, I am your host, Gary Singh Garewal, on behalf of NRA Press Club and NRAPress.com news media from Los Angeles, California, USA. Our today's topic is, politicians and bureaucrats are helping NRIs. Number two, California NRA's real story of gravel properties in Punjab. We will continue on this topic here because it's happening, that one. What to do? ਤੁਹਾਨੂੰ ਕੀ ਕਰਨਾ ਚਾਹੀਦਾ ਜੇ ਤੁਹਾਡੀਆਂ ਪ੍ਰਾਪਰਟੀਆਂ ਗ੍ਰੈਬ ਹੋ ਗਈਆਂ ਨੇ ਜਾਂ ਚੀਟਡ ਹੋ ਗਏ ਅਸੀਂ ਬਟ ਵੀ ਸ਼ੁੱਡ ਡੂ ਦੈਟ ਜਿਹੜੀ ਸਾਡੀ ਐਨਆਰਏ ਪ੍ਰੈਸ ਕਲੱਬ ਆ ਇਹਦੇ ਵਿੱਚ ਸਾਡੇ ਨਾਲ ਅਬਾਊਟ 30 ਲਾਇਰਸ ਫਰੋਮ ਪੰਜਾਬ ਸਾਡੇ ਨਾਲ ਜੁੜ ਚੁੱਕੇ ਆ ਜਿਹੜੇ ਕਿ ਬੜੇ ਓਨੈਸਟ ਨੇ ਹਾਰਡ ਵਰਕਰ ਨੇ ਔਰ ਉਹਨਾਂ ਨੇ ਪ੍ਰੋਮਿਸ ਕੀਤਾ ਹੈਗਾ ਕਿ ਔਨ ਦਾ ਬੇਸਿਸ ਆਫ ਦੈਟ ਵੀ ਵਿਲ ਕੰਟੀਨਿਊ ਟੂ ਐਜ ਐਨਆਰਏ ਪ੍ਰੈਸ ਕਲੱਬ ਵੀ ਵਿਲ ਬੀ ਹੈਲਪ ਦੈਟ ਐਨੀਬਾਡੀ ਇਜ਼ ਗ੍ਰੈਬਿੰਗ ਅ ਪ੍ਰਾਪਰਟੀ ਔਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਮੈਂ डोंट यू डेयर टेक अवे एनआरआई प्रॉपर्टी ये काम शुरू हो चुके आ हाँ जी ए इस करके शुरू होया क्योंकि इनाफ इज इनाफ लॉट ऑफ पीपल आर मिस यूजिंग अस इज नॉट गोइंग टू वर्क इट दिस इज स्टोरी बिहाइंड इट जेडी इंडिया दी पुलिस आ ओहो बिटवीन ब्यूरोक्रेट्स एंड जुडिशियल सिस्टम दे विच फसी हुई आ उन्हां दी अपनी इंडिपेंडेंट कोई लाइफ नहीं हैगी टिपिकली ਜਿਹੜੀ ਅਮਰੀਕਾ ਦੀ ਪੁਲਿਸ ਹੈਗੀ ਆ ਦੇ ਆਰ ਕਾਈਂਡ ਆਫ ਬਿਊਰੋਕਰੇਸੀ ਵਿਦ ਅ ਮਿਲਟਰੀ ਸਟਾਈਲ ਆਪਰੇਸ਼ਨ ਕੋਈ ਵੀ ਪੁਲਿਸ ਦਾ ਹੈਗਾ ਏਜੰਸੀ ਹੈਗੀ ਉਹ ਜਸਟ ਲਾਈਕ ਅ ਬਿਊਰੋਕਰੇਸੀ ਸਟਰਕਚਰ ਆ ਉਹਨਾਂ ਦੀ ਸੋ ਉਹ ਉਹਨਾਂ ਦੀ ਆਪਣੀ ਇੰਡੀਪੈਂਡੈਂਟ ਲਾਈਫ ਆ ਕੋਈ ਵੀ ਉਹਨਾਂ ਨੂੰ ਲੀਡਰ ਕੋਈ ਵੀ ਪੋਲੀਟੀਸ਼ੀਅਨ ਉਹਨਾਂ ਨੂੰ ਕੋਈ ਆਰਡਰ ਨਹੀਂ ਕਰ ਸਕਦਾ ਹੈਗਾ ਤੁਸੀਂ ਜਦੋਂ ਲਾਸ ਐਂਜਲਸ ਦੇ ਮੈਂ ਦੇਖਦਾ ਨਾ ਜਿਹੜਾ ਹੈੱਡ ਹੈਗਾ ਉਹ ਆਪਣਾ ਹੀ ਡਿਸੀਜਨ ਕਰਕੇ ਸਾਰੇ ਕੰਮ ਕਰਦਾ ਮੈਂ ਜਿੰਦੀ ਜੀ ਦੇ ਉੱਤੇ ਨੇ ਲਾਸ ਐਂਜਲਸ ਤੋਂ ਔਰ ਇਹ ਉੱਥੇ ਇਸ ਵਕਤ ਅੰਮ੍ਰਿਤਸਰ ਨੇ ਇਹ ਇੰਡੀਆ ਗਏ ਹੋਏ ਨੇ ਔਰ ਇਹਨਾਂ ਦੀ ਸਟੋਰੀ ਸ਼ੁਰੂ ਕਰਾਂਗਾ ਲੈਫਟ ਤੇ ਪਸ਼ੌਰਾ ਸਿੰਘ ਜੀ ਢਿੱਲਰ ਨੇ ਆਪਣੇ ਇਹ ਆਪਣੇ ਸੈਨ ਫਰਾਂਸਿਸਕੋ ਤੋਂ ਇਸ ਏਰੀਏ ਚੋਂ ਨੇ ਔਰ ਇਹ ਆਪਣੇ ਸੁਖਪਾਲ ਜੀ ਇੰਜੀਨੀਅਰ ਨੇ ਵਿੰਡਜ਼ਰ ਤੋਂ ਕੈਨੇਡਾ ਤੋਂ ਵਿਨੋਦ ਗੁਪਤਾ ਜੀ ਪ੍ਰੋਫੈਸਰ ਮਿਚੀਗਨ ਤੋਂ ਨੇ ਔਰ ਹਰਿੰਦਰ ਜੀ ਚੀਮਾ ਜੀ ਵਿੰਡਜ਼ਰ ਤੋਂ ਕੈਨੇਡਾ ਤੋਂ ਲਾਅਰ ਨੇ ਵਕੀਲ ਸੋ ਥੱਲੇ ਦਿਲਜੀਤ ਗਰੇਵਾਲ ਫਿਜ਼ੀ ਇੰਡੀਅਨ ਏਸ਼ੀਆ ਤੋਂ ਨੇ ਸੋ ਇਹ ਸੋ ਮੈਂ ਕੋਸ਼ਿਸ਼ ਕਰਾਂਗਾ ਜਿੰਦੀ ਕੌਰ ਜੀ ਤੋਂ ਇਹਨਾਂ ਨੇ 2 ਮਹੀਨੇ ਪਹਿਲਾਂ ਕੋਸ਼ਿਸ਼ ਕੀਤੀ ਵੀ ਜਾ ਕੇ ਮੈਂ ਅਸੀਂ ਆਪਣੀਆਂ ਹੋਲੀਡੇ ਜਾਈਏ ਮਿਲਾਂਗੇ ਫੈਮਿਲੀਆਂ ਨੂੰ ਹੋਰ ਨੂੰ ਇਹ 2 ਮਹੀਨੇ ਚ ਇਹੋ ਜਿਹੇ ਫਸੇ ਕੇ ਅਪ ਕਰੀਏ ਉਹਨਾਂ ਦੀ ਪ੍ਰੋਪਰਟੀ ਦੱਬਣ ਦੀ ਕੋਸ਼ਿਸ਼ ਕੀਤੀ ਆ ਉਹਦੇ ਵਿੱਚ ਸਟਰਗਲ ਦੇ ਵਿੱਚ ਜਿਹੜੇ ਸਾਡੇ ਓਐਸਡੀ ਹੈਗੇ ਨੇ ਆਪਣੇ ਬੜੀ ਉਹ ਹੈਲਪ ਕੀਤੀ ਆ ਉਹ ਬੜੀ ਆਮ ਟੈਲਿੰਗ ਯੂ ਇਟ ਇਜ਼ ਅ ਸਰਪ੍ਰਾਈਜ਼ ਵੈਰੀ ਸਰਪ੍ਰਾਈਜ਼ ਜਿਹਨਾਂ ਦਾ ਨਾਮ ਮਨਪ੍ਰੀਤ ਹੈਗਾ ਅੱਛਾ ਆਪਣੇ ਜਿੰਦੀ ਕੌਰ ਜੀ ਸਤਿ ਸ਼੍ਰੀ ਅਕਾਲ ਜੀ ਚਿੰਦੀ ਕੌਰ ਇਜ਼ ਮਾਈ ਨਿਕ ਨੇਮ ਬਟ ਮਾਈ ਰੀਅਲ ਨੇਮ ਹੇਅਰ ਇਜ਼ ਜੋਗਿੰਦਰ ਕੌਰ ਆਈ ਐਮ ਫਰੋਮ US ਲਾਸ ਐਂਜਲਸ ਕੈਲੀਫੋਰਨੀਆ ਆਈ ਓਨ ਏ ਪ੍ਰੋਪਰਟੀ ਇਨ ਅੰਮ੍ਰਿਤਸਰ ਸਿੰਸ 2003 ਐਂਡ ਆਈ ਹਾਇਰਡ ਏ ਕੇਅਰਟੇਕਰ ਨੇਮ ਸਰਬਜੀਤ ਕੌਰ ਇਨ 2015 ਐਂਡ ਹੈਵ ਏ ਫੁੱਲ ਐਗਰੀਮੈਂਟ ਰਿਟਨ ਦੈਟ She's only gonna do she's gonna only manage the property and I've been paying her checks money every month around 70,000 rupees a month plus other help to her and her family and in the agreement she said that she will not do any gair kanuni illegal kam in this house and she'll take care of the property she'll come and clean the house and leave But we had heard so many stories from the neighbor that there's something else is going wrong in the house. And her whole family has come. Her sister, who is a divorcee with the 2 kids, her mom, she's a widow, everybody is residing. But I had a full faith on her. I've been just trusting her. She'll say, Didi, I'll help you. Don't worry. You are God. You are supporting us, all that. So then I called her like a couple of months ago in September. That why your family is here and you should not have them here. She said, no, we are looking for a property on rent here. We want to sell our property in our pind Jadiala Khalchiyan. As you property we get there, see move on Amritsar. Then we have already seen a property and given a 1,000 rupees biana and will occupy the property. I said, okay. So we called her that we are coming in November, December. They were asking what date. I said, we don't know the date, but we'll be there. We want to renovate the property since we are retired. My husband is 75. I'm 68 that we want to come and visit. And
And they keep on asking, are you selling the property or are you renovating? I say, it's none of your business. So then they said, जिंदी जी मैं थोड़ा कह रहा पंजाबी च गल करा तो बैटर रहेगा क्योंकि मैं कोशिश करांगा इनू पंजाबी च प्लीज कोशिश कर ठीक लो। है, ठीक हाँ जी हाँ जी है। तो हाँ जी फिर असी उन्हां नूं कहा, जदों असी आ गए, उन्हां असी गिफ्ट्स वगैरह लियांदे, सानूं परिवार मिलन आया, दे वी ऑल वर वेरी हैप्पी। इसके बेटे तुसी घर लिता सी, ते कहंदे नहीं वो साडा घर खुस गया, कोई होर बंदे आ गए ने, बस के दोबारा देख लो, सानू टाइम दियो 5-6 दिन। सो वी वर वेरी लाइक काम एंड कूल इन द हाउस। साडे घर रोज कीर्तन हो रहा सी, वो भी दे वर पार्ट ऑफ इट। एंड देन वो फिर घर देखन गया, देन दे फाउंड ए प्रॉपर्टी, कहंदे 6,000 रुपीज रेंट है, 4 बेडरूम। अच्छा ठीक है बेटे। तो साढ़े को 6,000 रुपया लैके उन्होंने किराया दे दिता उन्होंने डिपॉजिट, कि असी पहली रिमूव कर जाएंगे। सो आई हायर्ड अनदर मेड टू हेल्प देम टू पैक अप द स्टफ, एंड दे विल नॉट मूव एनीथिंग। आई एंड दे विल लीव इन द मॉर्निंग टू डू समथिंग, कि असी प्रॉपर्टी देख रहे हैं, ये कर रहे हैं, पर मूव नहीं कर रहे सी। सो वन डे वी स्टार्टेड टू ब्रेकिंग द लिटिल बिट थड़ा आउटसाइड अवर हाउस। उन्होंने जब तोड़न लगे तो कुड़ी आके कहती, सरबजीत अंकल तुसी ये प्रॉपर्टी क्यों तोड़ रहे हो? असी कह सी रेनोवेट कर, तुसी एनु हाथ नहीं ला सकते, ए साडी प्रॉपर्टी है। इसके ए कहंदे तू कौन होनी है मैनु मना करन वाली। एंड शी रैन टू द पुलिस स्टेशन। वी हैव नो आइडिया कि पुलिस स्टेशन किथे हैगा, घर दे नेड़े की है। तो फटाफट पुलिस फोर्स आ गई, ते सानू आके कहंदे, सरदार जी तुसी ए थड़ा क्यों तोड़ रहे हो? इसके साडा घर हैगा। कहंदे नहीं नहीं तुहाडी कंप्लेंट हैगी, तुहाडे अगेंस्ट कोर्ट च केस हैगा। इसके साडे केस हैगा, असी ते कट्ठे घर च रहना, 20 डेज कट्ठे खाना पीना खा रहे हैं। ਤੇ ਉਹ ਕਹਿੰਦੇ ਦੇ ਤੁਹਾਡੇ ਤੇ ਕੇਸ ਕੀਤਾ ਉਹਨਾਂ ਨੇ, ਕਿ ਸਾਨੂੰ ਉਹਨੇ ਮਾਰਿਆ ਕੁੱਟਿਆ ਆਲ ਦੈਟ, ਤੇ ਤੁਸੀਂ ਇਹਨੂੰ ਕੁਝ ਨਹੀਂ ਕਰ ਸਕਦੇ। ਤੇ ਕਹਿੰਦੇ ਤੁਹਾਡੀ ਇੱਕ ਡੇਟ ਵੀ ਅਪੀਅਰ ਹੋ ਗਈ ਹੈ। ਮੈਂ ਕਿਹਾ ਸਾਨੂੰ ਪਤਾ ਹੀ ਨਹੀਂ। ਕਹਿੰਦੇ ਗੇਟ ਵੀ ਉਹਨਾਂ ਨੇ ਤੁਹਾਡੀ ਮਿਸ ਕਰਵਾ ਦਿੱਤੀ ਹੈ, ਤਾਂ ਤੁਹਾਡੀ ਨੈਕਸਟ ਡੇਟ ਹੈਗੀ ਹੈ ਫਰਵਰੀ 1। ਸੋ ਵੀ ਵਰ ਵੈਰੀ ਮੱਚ ਸ਼ੌਕਡ ਕਿ ਹੋਇਆ ਕੀ। ਤੇ ਅਸੀਂ ਫਿਰ ਵੀ ਵਰ ਵੈਰੀ ਸ਼ੌਕ ਕਿ ਕੀ ਹੋਇਆ, ਤੇ ਅਸੀਂ ਇਕੱਠੇ ਰਹਿ ਰਹੇ ਹਾਂ, ਖਾਣਾ ਪੀਣਾ ਇਕੱਠੇ ਖਾ ਰਹੇ ਹਾਂ, ਹੱਸ ਖੇਡ ਰਹੇ ਹਾਂ, ਤੇ ਵਿੱਚ ਕੇਸ ਪਾਇਆ ਹੋਇਆ। ਸੋ ਉਸ ਦਿਨ ਤੋਂ ਥੋੜੇ ਅਸੀਂ ਅਲਰਟ ਹੋ ਗਏ, ਤੇ ਫਿਰ ਉਹਦੀ ਮਦਰ, ਭੈਣ, ਉਹਦੇ ਬੱਚੇ ਸਾਰੇ ਸਾਡੇ ਕਮਰੇ ਚ ਆ ਕੇ ਰਹਿਣ ਲੱਗ ਪਏ। ਤਾਂ ਸਾਨੂੰ ਡਰ ਲੱਗਦਾ ਸੀ ਕਿ ਅਸੀਂ ਉਹਨਾਂ ਨਾਲ ਗੱਲ ਵੀ ਕਰੀਏ ਜਾਂ ਕੁਝ ਕਹੀਏ, ਬਿਕੋਜ਼ ਵੀ ਆਰ ਫਰਮ US। ਸਾਨੂੰ ਉੱਥੋਂ ਦੇ ਲਾਅ ਉਹੀ ਸਾਡੇ ਦਿਮਾਗ 'ਚ ਹੈਗੇ ਨੇ, ਕਿ ਉੱਥੇ ਅਸੀਂ ਕਿਸੇ ਨੂੰ ਹੱਥ ਨਹੀਂ ਲਾਉਣਾ, ਕੁਝ ਨਹੀਂ, ਉਹੀ ਚੀਜ਼ਾਂ ਸਾਨੂੰ ਇੱਥੇ ਚੱਲ ਰਹੀਆਂ ਸੀ। ਤੇ ਫਿਰ ਜੀ ਉਹ ਕੇਸ ਪਾ ਦਿੱਤਾ, ਤੇ ਹੁਣ ਉਹਨਾਂ ਨੇ ਜਦੋਂ ਬਾਹਰ ਗਏ ਤਾਂ ਅਸੀਂ ਆਪਣਾ ਤਾਲਾ ਲਾ ਲਿਆ ਅੰਦਰੋਂ। ਤੇ ਉਹ ਫਿਰ ਬਾਹਰ ਮੀਡੀਆ ਬੁਲਾ ਲੈਂਦੀਆਂ ਸੀ, ਬੜੀਆਂ ਗੰਦੀਆਂ ਗਾਲਾਂ ਕਰਦੇ, ਸਾਰਾ ਬਾਜ਼ਾਰ ਇਕੱਠਾ ਕਰ ਲੈਂਦੇ ਸੀ। ਅਸੀਂ ਆਪਣੇ ਅੰਦਰ ਬੈਠਣ ਲੱਗ ਪਏ, ਉਹਨਾਂ ਨੇ ਬਾਹਰ ਇੱਕ ਰੇੜੀ ਵਿੱਚ ਰਹਿਣਾ ਸ਼ੁਰੂ ਕਰਤਾ। ਮਦਰ, ਟੂ ਡਾਟਰਸ, ਸਰਬਜੀਤ ਕੌਰ ਇਜ 42, ਹਰ ਸਿਸਟਰ ਇਜ ਆਈ ਥਿੰਕ 48, ਐਂਡ ਮਦਰ ਇਜ 60। ਸੋ ਉਹ ਸਾਰੇ ਰੇੜੀ ਚ ਰਹਿਣ ਲੱਗ ਪਏ ਲੋਕਾਂ ਦੀ ਸਿੰਪਥੀ ਗੇਨ ਕਰਨ ਵਾਸਤੇ, ਇੰਨੀ ਠੰਡ ਵਿੱਚੋਂ। ਤੇ ਫਿਰ ਉਹਨਾਂ ਨੇ ਕੁਛ ਐਸਾ ਦੀਆਂ ਚੀਜ਼ਾਂ ਕੀਤੀਆਂ, ਤੇ ਕੋਰਟ 'ਚ ਕੇਸ ਪਾਏ। ਸਾਨੂੰ ਬੜੀ ਬੜੀ ਨਮੋਸ਼ੀ ਹੋਈ। ਫਿਰ ਅਸੀਂ ਵੀ ਅਪਰੋਚ OSD ਸਾਹਿਬ, ਮਨਪ੍ਰੀਤ ਸਿੰਘ ਜੀ, ਹੀ ਵਾਜ਼ ਵੈਰੀ ਵੈਰੀ ਹੈਲਪਫੁਲ ਟੂ ਆਸ। ਉਹਨਾਂ ਨੇ ਕਿਹਾ, ਤੁਸੀਂ ਫਿਕਰ ਨਾ ਕਰੋ, ਤੁਸੀਂ NRI ਹੋ, ਅਸੀਂ ਤੁਹਾਨੂੰ ਪੂਰਾ ਜਸਟਿਸ ਦੇਵਾਵਾਂਗੇ। ਅੱਛਾ ਤੇ ਹੁਣ ਕੇਸ ਹਾਂ ਪਾਇਆ, ਬਹੁਤ ਚੱਲਿਓ ਪੁਲਿਸ ਉੱਪਰ ਵੀ ਕੇਸ ਪਾ ਰਹੇ ਨੇ। ਕੋਈ ਵਕੀਲ ਹੈਗਾ ਇੱਥੇ, ਰਾਜੀਵ ਸ਼ਰਮਾ ਐਡਵੋਕੇਟ ਹੈ, ਉਹ ਪਤਾ ਚੱਲਿਆ ਕਿ ਉਹਨਾਂ ਦੇ ਉੱਪਰ ਵੀ ਬੜੇ ਕੇਸ ਨੇ, ਤੇ ਉਹ ਬੜੇ ਸੋਸ਼ਲ ਐਕਟਿਵਿਟੀਜ਼ ਹੈਗੇ ਨੇ। ਤੇ ਉਹ ਜਦੋਂ ਵੀ ਕੋਈ OSD ਜਾਂ ਰੇੜੀ ਚੁਕਵਾਉਂਦੇ ਸੀ, ਕੁਝ ਕਰਦੇ ਸੀ, ਉਹ ਆ ਕੇ ਬੋਲਦਾ ਸੀ ਪੁਲਿਸ ਨੂੰ, ਤੇ ਉਹਦਾ ਫੋਨ ਉਹਦਾ ਪੁਲਿਸ ਦੇ ਅੱਗੇ ਲਗਾ ਦਿੰਦੇ ਸੀ, ਤੇ ਬੜੀਆਂ ਧਮਕੀਆਂ ਦਿੰਦਾ ਸੀ। ਸੋ ਵੀ ਫਾਊਂਡ ਆਊਟ ਹੀ ਇਜ਼ ਐਨ ਐਡਵੋਕੇਟ, ਸੋਸ਼ਲ ਐਕਟਿਵਿਸਟ, ਉਹ ਫਿਰ ਬਹੁਤ ਬੋਲਦਾ ਸੀ ਉਹਨਾਂ ਨੂੰ, ਤੇ ਉਹਦੇ ਪਿੱਛੇ ਲੱਗੇ ਹੋਏ ਨੇ ਬਸ। ਤੋ ਫਿਰ ਗਾਲਾਂ ਕੱਢਦੀਆਂ ਸੀ ਕਿ ਤੁਹਾਨੂੰ ਅਸੀਂ ਇੱਥੋਂ ਲਾਸ਼ਾਂ ਜਾਣਗੀਆਂ, ਜਾਂ ਤੁਹਾਨੂੰ ਮਾਰਾਂਗੇ, ਜਾਂ ਅਸੀਂ ਆਪ ਮਾਰਾਂਗੇ ਤੁਹਾਡੇ ਬੂਹੇ ਦੇ ਅੱਗੇ। ਤੁਹਾਡੀ SHO ਨੇ ਕਿੰਨੀ ਕੁ ਮਦਦ ਕੀਤੀ ਆ? ਤੁਸੀਂ ਨੌ ਲਿਖਿਆ ਮੈਨੂੰ ਭੇਜਿਆ ਸੀਗਾ ਇੱਕ SHO ਦਾ ਉਹਨਾਂ ਤੁਹਾਡਾ। ਨੇ ਉਹਨਾਂ ਨੇ ਸਾਡੀ ਸੁਣੀ ਹੈ ਪ੍ਰੋਬਲਮ, ਕਿ ਜੋ ਸਾਡੇ ਕੋਲ ਬੈਸਟ ਹੋਏਗਾ ਤੁਹਾਡੇ ਕੇਸ ਵਿੱਚ ਅਸੀਂ ਕਰਾਂਗੇ। ਕਿ ਹਾਂ ਤੁਸੀਂ ਪੇਪਰ ਵਰਕ ਸਾਡੇ ਕੋਲ ਸਾਰੇ ਲੀਗਲ ਬੋਲਦੇ ਨੇ, ਉਹ ਸਾਰੇ ਉਹਨਾਂ ਨੇ ਡੁਪਲੀਕੇਟ ਪੇਪਰ ਬਣਾਏ ਨੇ। ਤੋ ਜਦੋਂ ਜਾਂਦੀਆਂ ਪੁਲਿਸ ਸਟੇਸ਼ਨ ਜਾਂ ਕਿਤੇ ਹੋਰ ਜਗ੍ਹਾ ਤੇ ਜਾਂਦੀਆਂ, ਤੋ ਕਹਿੰਦੇ ਓਰੀਜਨਲ ਕਾਪੀ ਲੈ ਕੇ ਆਓ, ਫਿਰ ਉੱਥੇ ਰਹਿ ਜਾਂਦੀਆਂ ਨੇ। ਉਹਨਾਂ ਨੇ ਇੱਕ ਡੁਪਲੀਕੇਟ ਸਾਰੇ ਸਰਟੀਫਿਕੇਟਸ ਬਣਾਏ ਹੋਏ ਨੇ। ਮੇਰੇ ਫਾਦਰ ਕਹਿੰਦੀ, ਮੈਂ ਇਹਨਾਂ ਦੀ 7ਵੀਂ ਡਾਟਰ ਹੈਗੀ ਆ, ਤੇ ਉਹ ਕਹਿੰਦੇ ਲੈ ਕੇ ਆ ਪੇਪਰ। ਤੇ ਉਹ SHO ਸਾਹਿਬ ਨੇ ਕਿਹਾ, ਜਦੋਂ ਪੂਰੇ ਪੇਪਰ ਲੈ ਕੇ ਆ ਆਪਣੇ ਓਰੀਜਨਲ, ਤੇ ਤੇਰੀ ਅਸੀਂ ਗੱਲ ਸੁਣੀ ਆ, ਫਿਰ ਉਹ ਲੈ ਕੇ ਨਹੀਂ ਜਾਂਦੀਆਂ। ਫਿਰ ਉਹ 10-12 ਬੰਦੇ ਨਾਲ ਲੈ ਕੇ ਜਾਂਦੀਆਂ ਨੇ ਪੁਲਿਸ ਸਟੇਸ਼ਨ, ਰੋਬ ਜਮਾਨ, ਸਾਰੇ ਦਲਾਲ ਹੈਗੇ ਨੇ ਇੱਥੇ, ਪ੍ਰੋਪਰਟੀ ਡੀਲਰ ਹੈਗੇ ਨੇ, ਜਿਨ੍ਹਾਂ ਦੀ ਚੁੱਕ ਵਿੱਚ, ਮੈਨੂੰ ਲੱਗਦਾ ਸਾਰਿਆਂ ਦੀ ਨਜ਼ਰ ਹੈ ਸਾਡੀ ਪ੍ਰੋਪਰਟੀ ਤੇ। ਉਹਨਾਂ ਨੇ ਇਹਨਾਂ ਨੂੰ ਕੁਝ ਦੇ ਦਿੱਤਾ ਕਿ ਤੂੰ, ਅਸੀਂ ਤੇਰਾ ਕੇਸ ਲੜਨੇ ਆ, ਤੈਨੂੰ ਅਸੀਂ 20-30 ਲੱਖ ਰੁਪਿਆ ਦੇ ਦਾਂਗੇ, ਤੂੰ ਪ੍ਰੋਪਰਟੀ। ਇਸਾਂ ਦਾ ਮਾਮਲਾ ਸੀ ਵਿੱਚ। ਹੁਣ ਉਹ ਜਿਹੜੇ ਦਲਾਲ ਸੀਗੇ, ਹੁਣ ਉਹ ਵੀ ਪਿੱਛੇ ਹਟ ਕੇ ਸਾਡੇ ਕੋਲ ਆਏ ਨੇ, ਕਿ ਭੈਣ ਜੀ ਇਹ ਬਹੁਤ ਲੀਚਰ ਕਮੀਨੇ ਲੋਕ ਨੇ, ਅਸੀਂ ਇਹਨਾਂ ਦਾ ਸਾਥ ਛੱਡ ਦਿੱਤਾ। ਤੇ SHO ਸਾਹਿਬ ਕਹਿੰਦੇ ਵੀ ਜੇ ਰੈਗੂਲਰ ਪੇਪਰ ਤੁਹਾਡੇ ਕੋਲ ਹੈਗੇ ਨੇ,
ਤੁਹਾਡੀ ਅਸੀਂ ਮਦਦ ਕਰਨੀ, ਜਿਹੜਾ ਬੰਦਾ ਠੀਕ ਹੈ ਅਸੀਂ ਉਹਦੀ ਗੱਲ ਸੁਣਾਂਗੇ, ਦੈਟਸ ਆਲ। ਓਕੇ ਤੁਹਾਡੀ ਫਿਰ ਪੋਲੀਟੀਕਲੀ ਪਹੁੰਚੇ ਫਿਰ ਇਹਨਾਂ ਕੋਲ ਮਨਪ੍ਰੀਤ ਜੀ ਕੋਲ? ਹਾਂਜੀ, ਮਨਪ੍ਰੀਤ ਜੀ ਉਸੇ ਗਏ ਸੀ ਕਿ ਸਾਡੇ ਬੂਹੇ ਦੇ ਅੱਗੇ ਇਹਨਾਂ ਨੇ ਰੋੜੀ, ਤੇ ਸਾਡੇ ਬੂਹੇ ਦੇ ਅੱਗੇ ਖੜੀਆਂ ਆ ਜਾਂਦੀਆਂ ਸੀ, ਤੇ ਉਹਨਾਂ ਨੇ ਫਿਰ ਜਿਹੜੀ ਕਾਰਪੋਰੇਸ਼ਨ ਵੱਲੋਂ ਜਿਹੜੀ ਰੇਹੜੀ ਵਗੈਰਾ ਚੁਕਵਾਈ ਸੀ, ਤੇ ਉਹ ਫਿਰ ਸਾਨੂੰ ਗਾਲਾਂ ਕੱਢਦੀਆਂ ਸੀ, ਤੇ ਹੀ ਵਾਜ਼ ਵੈਰੀ ਹੈਲਪਫੁਲ ਕਿ ਅਸੀਂ ਜਸਟਿਸ ਤੁਹਾਨੂੰ ਦਵਾਵਾਂਗੇ, ਜੇ ਤੁਸੀਂ ਠੀਕ ਹੋ ਤਾਂ ਤੁਹਾਡੀ ਅਸੀਂ ਨਾਲ ਖੜੇ ਹਾਂ। ਮਨਪ੍ਰੀਤ ਜੀ ਤੁਹਾਡੀ ਆਵਾਜ਼ ਆ ਰਹੀ ਹੈ ਤੁਹਾਨੂੰ? ਸਰ ਆ ਰਹੀ ਹੈ ਜੀ? ਥੈਂਕ ਯੂ ਜੀ, ਫਸਟ ਆਫ ਆਲ ਵੈਲਕਮ ਮਨਪ੍ਰੀਤ ਜੀ, ਤੁਸੀਂ ਇੱਕ ਰੈਕਡ ਪੈਦਾ ਕਰਤਾ ਹੈਗਾ, ਜਦ ਕਿ ਮੈਨੂੰ ਕੋਈ ਇਹਦੇ ਨਾਲ ਪਤਾ ਨਹੀਂ ਸੀ ਜਦੋਂ ਇਹਨਾਂ ਨੇ ਜਿੰਦੀ ਜੀ ਨੇ ਮੈਨੂੰ ਦੱਸਿਆ, ਕਿ ਉਹਨੇ ਬੜਾ ਖੁੱਲ ਕੇ ਗੱਲ ਕੀਤੀ ਹੈ ਕਿ ਵੀ ਆਰ ਵੈਰੀ ਹੈਪੀ ਫਾਰ ਦੈਟ, ਕਿ ਮਨਪ੍ਰੀਤ ਜੀ ਨੇ ਪੂਰੇ ਪੁਲਿਸ ਦੇ ਵਿੱਚ ਵੀ ਹੋਰ ਵੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਨਾਲ ਕੀ ਕਹਿਣਾ ਚਾਹੁੰਦੇ ਹੋ ਕਿ ਆਮ ਪਾਰਟੀ ਦਾ ਇਹਨਾਂ ਦੀ, ਤੁਸੀਂ ਐਨਆਰਆਈ ਦੀ ਕਿਹੜੇ ਤਰੀਕੇ ਨਾਲ ਹੈਲਪ ਕਰਨੀ ਚਾਹੁੰਦੇ ਹੋ ਸਾਰਿਆਂ ਦੀ, ਪ੍ਰੋਪਰਟੀ ਦੱਬੀਆਂ ਹੋਈਆਂ ਨੇ ਜਿਹਨਾਂ ਦੀਆਂ? ਐਨਆਰਆਈ ਦੀ ਸਰ ਅਸੀਂ ਆਲਰੇਡੀ ਹੈਲਪ ਕਰ ਰਹੇ ਹਾਂ ਜੀ, ਜਿਹੜਾ ਕੇਸ ਵੀ ਸਾਡੇ ਧਿਆਨ ਦੇ ਵਿੱਚ ਆਉਂਦਾ ਆ, ਤੇ ਜਿਹੜੀ ਸਾਡੀ ਪੰਜਾਬ ਸਰਕਾਰ ਹੈ ਜੀ ਪੂਰੀ ਸੁਹਿਰਦ ਆ ਐਨਆਰਆਈ ਨੂੰ ਲੈ ਕੇ, ਕੋਈ ਵੀ ਇਹਨਾਂ ਦੀਆਂ ਦਿੱਕਤ ਤੇ ਕੋਈ ਪਰੇਸ਼ਾਨੀਆਂ ਆਉਂਦੀਆਂ ਨੇ ਤੇ ਅਸੀਂ ਪਹਿਲ ਦੇ ਆਧਾਰ ਤੇ ਇਹਨਾਂ ਦੇ ਹੱਲ ਕਰਦੇ ਔਰ ਇਹਨਾਂ ਦੀ ਸੁਣਵਾਈ ਹੋ ਰਹੀ ਆ। ਸਾਡੇ ਮਾਣਯੋਗ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਐਨਆਰਆਈ ਅਫੇਅਰਸ ਦੇ ਮਿਨਿਸਟਰ ਨੇ, ਔਰ ਟਾਈਮ ਟੂ ਟਾਈਮ ਜਿਹੜੀਆਂ ਉਹ ਮੀਟਿੰਗ ਕਰਦੇ ਰਹਿੰਦੇ ਨੇ ਜੀ ਐਨਆਰਆਈ ਦੇ ਨਾਲ, ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਰਹਿੰਦੇ ਨੇ। ਹਾਂ ਪਸ਼ੌਰਾ ਸਿੰਘ ਜੀ ਤੁਸੀਂ ਅੱਗੇ ਵਧਾਓ। ਪਹਿਲਾਂ ਮੈਂ ਜਸਟ ਵਾਂਟ ਟੂ ਕਲੈਰੀਫਾਈ ਭੈਣ ਜੀ ਜੋਗਿੰਦਰ ਕੌਰ ਹੋਣਾ ਕੋਲੋਂ ਕਿ ਉਹ ਜਿਹਦੇ ਜਿਹਦੀ ਤੁਸੀਂ ਗੱਲ ਕਰ ਰਹੇ ਹੋ ਤੁਹਾਡੀ ਟੈਨੈਂਟ ਸੀ ਕਿ ਕੇਅਰ ਟੇਕਰ ਸੀ, ਐਗਰੀਮੈਂਟ ਵਿੱਚ ਕੀ ਤੁਸੀਂ ਲਿਖਿਆ ਉਹਦੇ ਨਾਲ? ਸ਼ੀ ਵਾਜ਼ ਅ ਬਹੁਤ ਕੇਅਰ ਤੁਹਾਡੀ ਟੇਕਰ। ਬ੍ਰੇਕ। ਹਾਂਜੀ, ਸ਼ੀ ਵਾਜ਼ ਅ ਕੇਅਰ ਟੇਕਰ। ਸ਼ੀ ਵਾਜ਼ ਅ ਕੇਅਰ ਟੇਕਰ। ਤੇ ਹਾਂਜੀ, ਸ਼ੀ ਵਾਜ਼ ਨਾਟ ਸਪੋਜ਼ ਟੂ ਲਿਵ ਇਨ ਦੈਟ ਹਾਊਸ। ਨੋ ਨੋ, ਸ਼ੀ ਨਹੀਂ, ਵਾਜ਼ ਓਨਲੀ ਸਪੋਜ਼ ਸਪੋਜ਼ and if she wanted to stay here for day or so to manage the house, and that was supposed to be done. So the agreement was just to keep the house in good shape and live where she is living, but not to bring her family over there, which she did. ਜੀ ਤੇ ਆਪਣਾ ਮਨਪ੍ਰੀਤ, ਮਨਪ੍ਰੀਤ ਹੁਣ ਨਹੀਂ, ਤੁਸੀਂ ਹੁਣ ਕਹਿ ਰਹੇ ਹੋ ਕਿ ਸਰਕਾਰ ਸਾਡੀ ਕਰੇਗੀ, ਸਾਰਾ ਕੁਝ ਕਰ ਰਹੀ ਹੈ, ਪੁਲਿਸ ਵਾਲੇ ਵੀ ਕਰ ਰਹੇ ਆ। ਆਰ ਯੂ ਨਾਓ ਫੈਮਿਲੀਅਰ, ਕੋਈ ਡਿਟੇਲਸ ਵਗੈਰਾ ਤੁਹਾਨੂੰ ਮਿਲੀਆਂ ਵੀ ਕੀ ਵਟ ਐਕਚੁਅਲੀ ਪ੍ਰੋਮਪਟਿਡ ਦੈਟ ਲੇਡੀ ਟੂ ਡੂ ਵਟ ਸ਼ੀ ਡਿਡ? ਇਹਨੂੰ ਅੱਗੇ ਜਿਹੜਾ ਤੁਸੀਂ ਉਹ ਤੇ ਕਰੋਗੇ, ਪਰ ਲੈਟ ਅਸ ਨੋ ਦ ਐਟੀਟਿਊਡ ਆਫ ਦੈਟ ਪਰਸਨ ਜਿਹਨੇ ਇਸ ਤਰ੍ਹਾਂ ਕੀਤਾ। ਵੀ ਥੋੜ੍ਹਾ ਬਹੁਤਾ ਤੁਹਾਨੂੰ ਕੇਸ ਬਾਰੇ ਤੁਸੀਂ ਸਟੱਡੀ ਕੀਤਾ ਹੋਊਗਾ ਤੇ ਤੁਹਾਨੂੰ ਪਤਾ ਲੱਗਾ ਹੋਊਗਾ ਵੀ ਵਟ ਐਕਚੁਅਲੀ ਟ੍ਰਾਂਸਪਾਇਰਡ, ਹਾਊ ਡਿਡ ਇਟ ਹੈਪਨ? ਆਈ ਥਿੰਕ ਹਾਂਜੀ ਮੈਡਮ, ਨਹੀਂ, ਪਲੀਜ਼ ਤੁਸੀਂ ਦੱਸੋ। ਮਨਪ੍ਰੀਤ ਨੂੰ ਪੁੱਛਣੀ। ਮਨਪ੍ਰੀਤ ਜੀ, ਮਨਪ੍ਰੀਤ ਜੀ ਸਰ, ਮੇਰੇ ਖਿਆਲ ਨਾਲ ਇਹਦੇ ਲਈ ਬੈਟਰ ਜਿੰਦੀ ਕੌਰ ਜੀ ਦੱਸ ਸਕਦੇ ਨੇ, ਕਿਉਂਕਿ ਉਹਨਾਂ ਦੇ ਨਾਲ ਹੋਇਆ ਵਾ। ਜਿੰਨਾ ਮੇਰੇ ਧਿਆਨ ਦੇ ਵਿੱਚ ਕੇਸ ਆਇਆ ਆ, ਉਹਦੇ ਵਿੱਚ ਇਹ ਸੀ ਵੀ ਇਹਨਾਂ ਨੇ ਕੇਅਰ ਟੇਕਰ ਰੱਖਿਆ ਹੋਇਆ ਆ, ਜੀ ਤੇ ਕੇਅਰ ਟੇਕਰ ਜਿਹੜੇ ਨਾਰਮਲੀ ਕੀ ਆ ਵੀ ਇਹਨਾਂ ਨੇ ਤੇ ਉਹਨਾਂ ਨੂੰ ਪੇ ਕਰ ਰਹੇ ਸੀਗੇ, ਬਟ ਹੁਣ ਜੇ ਬੰਦਾ ਉਹ ਆਪਣੇ ਆਪ ਨੂੰ ਮਾਲਕ ਸਮਝਣ ਲੱਗ ਪਵੇ ਤਾਂ ਰਾਈਟ, ਉਹਦੇ 'ਚ ਤਾਂ ਕੁਛ ਨਹੀਂ ਕੀਤਾ ਜਾ ਸਕਦਾ। ਉਹ ਇਹੀ ਆ ਵੀ ਇਹ ਟਾਈਮ ਟੂ ਟਾਈਮ ਆਪਣਾ ਜਿਹੜਾ ਇੱਥੇ ਆਉਂਦੇ ਰਹਿਣ, ਕੰਟੈਕਟ ਦੇ ਵਿੱਚ ਰਹਿਣ, ਤਾਂ ਕੋਈ ਵੀ ਇਹੋ ਜਿਹੀ ਗੱਲ ਨਹੀਂ ਵੀ ਕੋਈ ਇਹਨਾਂ ਦੀ ਪ੍ਰੋਪਰਟੀ ਦੱਬ ਸਕਦਾ ਹੈ। ਠੀਕ ਹੈ। ਤੇ ਇਹ ਕਿੰਨਾ ਚਿਰ ਭੈਣ ਜੀ ਜੋਗਿੰਦਰ, ਇਹ ਕਿੰਨਾ ਚਿਰ ਮਤਲਬ ਕਿੰਨੇ ਚਿਰ ਬਾਅਦ ਇਹ ਸਿਲਸਿਲਾ, ਕਿੰਨਾ, ਹਾਊ ਲੌਂਗ ਡਿਡ ਸ਼ੀ ਐਕਟ ਐਜ਼ ਅ ਕੇਅਰ ਟੇਕਰ? ਆਈ ਹਾਇਰਡ ਹਰ ਫਰਮ ਸਿੰਸ 2015, ਜਨਵਰੀ 2015। ਤੇ ਕਦੋਂ ਤੋਂ ਇਹ ਝਗੜਾ ਸ਼ੁਰੂ ਹੋਇਆ ਜਦੋਂ ਉਹਨੇ ਅੱਖਾਂ ਦਿਖਾਉਣੀ ਸ਼ੁਰੂ ਕਰ ਦਿੱਤੀ? ਜਦੋਂ ਹੁਣ ਅਸੀਂ ਆਏ ਆ ਛੇ ਸਾਲ ਦਸੰਬਰ, ਛੇ ਸਾਲ ਛੇ ਸਾਲ ਦੇਰ ਇਜ਼ ਨੋ ਪ੍ਰੋਬਲਮ ਛੇ ਬਾਈ ਬਿਕੋਜ਼ ਆਈ ਆਈ ਟ੍ਰੀਟ ਦਮ ਲਾਈਕ ਮਾਈ ਬੱਚਿਆਂ ਵਾਂਗੂ, ਤੇ ਐਵਰੀ ਵੀਕ ਅਸੀਂ ਆਉਂਦੇ, ਦੋ ਚਾਰ ਦਿਨ ਸਾਡੀ ਬੜੀ ਸੇਵਾ ਕਰਦੇ ਹਾਂ, ਦੀਦੀ ਤੁਸੀਂ ਬੜੇ ਅੱਛੇ ਹੋ, ਤੁਸੀਂ ਮੈਨੂੰ ਬਾਹਰ ਲੈ ਜਾਓ, ਮੈਂ ਕਿਹਾ ਫਿਰ ਪਿੰਡ ਚੱਲ ਜਾ, ਕਹਿੰਦੀ ਨਹੀਂ ਮੈਨੂੰ ਸ਼ਰਮ ਆਉਂਦੀ, ਮੇਰਾ ਵਿਆਹ ਨਹੀਂ ਹੋਇਆ, ਸ਼ੀ ਵਾਜ਼ ਟਾਕਿੰਗ ਲਾਈਕ ਦੈਟ। ਤੇ ਫਿਰ ਅਸੀਂ ਸੋਚਦੇ ਰਹੇ ਚਲੋ ਉਹਨੂੰ ਕੋਸ਼ਿਸ਼ ਕਰਨੀ ਕਿਸੇ ਤਰੀਕੇ ਸੈਟਲ ਕਰਨ ਦੀ ਆਪਣੇ ਮਨ ਵਿੱਚ, ਤੇ ਉਹ ਜਦੋਂ ਸਾਨੂੰ ਗੱਲਾਂ ਬਾਤ ਉਹਨੇ ਲਾਈ ਰੱਖਿਆ, ਤੇ ਸਾਨੂੰ ਕੰਪਲੇਂਟ ਆਈ ਬਾਹਰ ਕਿ ਉੱਪਰ ਨੰਗੀਆਂ ਨਹਾਉਂਦੀਆਂ ਨੇ, ਬਾਜ਼ਾਰੂ ਕੁੱਤੇ ਅੰਦਰ ਚ ਰਹਿੰਦੇ ਨੇ, ਤੇ ਅਸੀਂ ਉਹਨੂੰ ਪੁੱਛਿਆ, ਕਹਿੰਦੇ ਨਹੀਂ ਸਭ ਝੂਠ ਬੋਲਦੇ ਨੇ, ਸਾਡੇ ਐਵੇਂ ਸਾਡੇ ਕੋਲ ਲੋਕ ਸੜਦੇ ਨੇ। ਫਿਰ ਜਦੋਂ ਅਸੀਂ ਐਤਕੀ ਆਏ ਤੇ ਸਾਨੂੰ ਪਤਾ ਚੱਲਿਆ ਕਿ ਇਹਨਾਂ ਦੇ ਮਨ 'ਚ ਕੁਝ ਹੋਰ ਹੈਗਾ, ਇਹਨਾਂ ਨੇ ਆਲਰੇਡੀ ਕੇਸ ਫਾਈਲ ਕੀਤਾ ਸੀ ਜਦੋਂ ਅਸੀਂ ਆਏ ਹਾਂ ਪਹਿਲੇ ਹੀ। ਮਨਪ੍ਰੀਤ ਜੀ, ਇਸ ਤਰ੍ਹਾਂ ਦੀਆਂ ਹੋਰ ਵੀ ਕੇਸਿਸ ਹੈਗੇ ਨੇ ਕਿ ਜਿਹੜੇ, ਇਹ ਤਾਂ ਚਲੋ ਕੋਠੀ ਦਾ ਹੈਗਾ, ਘਰ ਦਾ ਹੈਗਾ, ਜ਼ਮੀਨ ਦਾ ਵੀ ਹੈਗਾ ਕਿ ਜਿਹੜੇ ਲੋਕ ਵਾਹੁੰਦੇ ਨੇ ਜਾਂ ਉਹਦਾ ਧਿਆਨ ਰੱਖਦੇ ਨੇ, ਉਸ ਤੋਂ ਬਾਅਦ ਉਹ ਕਈ ਕਈ ਇਹੋ ਜਿਹੇ ਕੇਸਿਸ ਨੇ ਜਿਹੜੇ ਉਹਨਾਂ ਨੂੰ ਵੇਚ ਵੀ ਦਿੱਤੀਆਂ ਨੇ ਉਹਨਾਂ ਨੇ ਆਪਣੇ ਨਾਂ ਕਰਵਾ ਕੇ। ਹਾਊ ਡਜ਼ ਦੈਟ ਹੈਪਨ? ਇਹੋ ਜਿਹੇ ਜਿਹੜੇ ਕੇਸਿਸ ਨੇ ਉਹਨਾਂ ਦੀ ਬੌਟਮ ਵਿੱਚ ਵੀ ਜਾਓਗੇ ਕਿ, ਕਿਉਂਕਿ ਇਹੋ ਜਿਹੇ ਜਿਹੜੇ ਕੰਮ ਨੇ ਉਹ ਇਕੱਲਾ ਬੰਦਾ ਨਹੀਂ ਕਰਦਾ, ਉਹ ਜਿਹੜਾ ਹੁੰਦਾ ਉਹਨੇ ਜਿਸ ਤਰ੍ਹਾਂ ਕਹਿ ਰਿਹਾ, ਦੇਰ ਇਜ਼ ਏ ਨੈਕਸਸ, ਉਹ ਪੁਲਿਸ ਨਾਲ, ਉਹਦੇ ਨਾਲ ਕੋਈ ਪੋਲੀਟੀਸ਼ੀਅਨ ਵੀ ਹੋਣਗੇ, ਉਹਦੇ ਨਾਲ ਕੋਈ ਬਿਜ਼ਨਸ ਵਾਲੇ ਵੀ ਹੋਣਗੇ, ਕੋਈ ਹੋਰ ਏਜੰਸੀਆਂ ਵੀ ਹੋਣਗੀਆਂ।
ਸੋ ਉਹ ਤਾਂ ਮੇਰਾ ਕੰਪਲਿਕੇਟਡ ਜਿਹਾ ਕੰਮ ਹੈ, ਤਾਂ ਮਤਲਬ ਅੱਜ ਤੁਹਾਨੂੰ ਇਹ ਪਾਲਿਸੀਜ਼ ਹੀ ਸਟੇਟ ਅਪ ਕਰਨੀ ਪੈਣੀ। ਸਰ ਬਿਲਕੁਲ ਜੀ, ਜੇ ਠੀਕ ਕੋਈ ਇਹੋ ਜਿਹਾ ਕੇਸ ਸਾਡੇ ਧਿਆਨ ਦੇ ਵਿੱਚ ਆਉਂਦਾ ਤਾਂ ਅਸੀਂ ਉਸੇ ਵੇਲੇ ਐਕਸ਼ਨ ਲੈਂਦੇ ਹਾਂ ਜੀ। ਔਰ ਇਹ ਰੀਸੈਂਟਲੀ ਜਿਹੜਾ ਕੇਸ ਮੈਡਮ ਜਿੰਦੀ ਕੌਰ ਜੀ ਦਾ ਆਇਆ ਸਾਡੇ ਧਿਆਨ ਦੇ ਵਿੱਚ, ਸਾਡੇ ਮਾਣਯੋਗ ਮੰਤਰੀ ਡਾਕਟਰ ਇੰਦਰਵੀਰ ਸਿੰਘ ਜੀ ਨਿੱਜਰ, ਉਹਨਾਂ ਨੇ ਫਿਰ ਮੇਰੀ ਡਿਊਟੀ ਲਗਾਈ ਵੀ ਇਸ ਕੇਸ ਦੇ ਵਿੱਚ ਇੰਟਰਵੀਨ ਕਰੋ ਔਰ ਦੇਖੋ ਵੀ ਫੈਕਟਸ ਕੀ ਨੇ। ਔਰ ਫੈਕਟਸ ਦੇ ਬੇਸਿਸ ਦੇ ਉੱਤੇ ਜਦੋਂ ਅਸੀਂ ਦੇਖਿਆ ਵੀ ਇਹਨਾਂ ਦੇ ਨਾਲ ਰੀਅਲੀ ਜਿਹੜਾ ਧੱਕਾ ਹੋ ਰਿਹਾ ਆ, ਫਿਰ ਅਸੀਂ ਇਹਨਾਂ ਦੀ ਪੂਰੀ ਗੱਲਬਾਤ ਸੁਣੀ ਔਰ ਜਿੱਥੇ ਵੀ ਸਾਨੂੰ ਅਪਰੋਚ ਕਰਨ ਦੀ ਲੋੜ ਪਈ ਆ ਅਸੀਂ ਉੱਥੇ ਕੀਤੀ ਆ, ਚਾਹੇ ਸੀਪੀ ਸਾਹਿਬ ਨੇ ਚਾਹੇ ਕੰਸਰਨਡ ਥਾਣਾ ਸੀ, ਤੇ ਉਹਦੇ ਵਿੱਚ ਜੋ ਵੀ ਗੱਲਬਾਤ ਕੀਤੀ ਔਰ ਸਾਰੇ ਜੋ ਹੈ ਵੀ ਇਹਨਾਂ ਦੀ ਅਸੀਂ ਪੂਰੀ ਮਦਦ ਕੀਤੀ ਆ, ਜੋ ਟਾਈਮ ਟੂ ਟਾਈਮ ਈਵਨ ਮੈਂ ਦਿਨ ਦੇ ਵਿੱਚ ਦੋ ਦੋ ਵਾਰ ਇਹਨਾਂ ਨਾਲ ਕਾਲ ਵੀ ਕੀਤੀ ਆ, ਫੋਨ ਦੇ ਉੱਤੇ ਗੱਲਬਾਤ ਵੀ ਕੀਤੀ, ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ। ਸੋ ਇਹਨਾਂ ਦੇ ਟਾਈਮ ਟੂ ਟਾਈਮ ਜੇ ਕੋਈ ਦਿੱਕਤ ਆਉਂਦੀ ਸੀ ਦੱਸਦੇ ਸੀ, ਅਸੀਂ ਮੌਕੇ ਦੇ ਉੱਤੇ ਹੀ ਉਹਦਾ ਹੱਲ ਜਿਹੜਾ ਵਾ ਕਰਵਾਉਂਦੇ ਰਹੇ ਹਾਂ। ਠੀਕ ਜੀ ਹੈ, ਮੇਰਾ ਫਾਈਨਲੀ ਯੂ ਨੋ ਬਿਫੋਰ ਆਈ ਕੁਇਟ ਐਂਡ ਆਸਕ ਦ ਅਦਰ ਪੀਪਲ ਟੂ ਟਾਕ, ਅਸੀਂ ਹੁਣ ਦਿਸ ਯੂ ਟ੍ਰੀਟ ਇਟ ਐਜ਼ ਅ ਟੈਸਟ ਕੇਸ, ਕਿਉਂਕਿ ਹੁਣ ਐਨ ਆਰ ਆਈ ਪ੍ਰੈਸ ਵਿੱਚ ਆ ਗਿਆ, ਇਟ ਇਜ਼ ਇੰਟਰਨੈਸ਼ਨਲ ਸਾਰਟ ਆਫ ਥਿੰਗ ਨਾਊ, ਇਟ ਇਜ਼ ਅ ਹਾਈ ਪ੍ਰੋਫਾਈਲ ਥਿੰਗ, ਸੋ ਇਟ ਵਿਲ ਬੀ ਯੂਅਰ ਰੀਅਲੀ ਅ ਟੈਸਟ ਕੇਸ ਵੀ ਇੱਥੇ ਕੀ ਹੁੰਦਾ, ਕਿਉਂਕਿ ਵੀ ਵਿਲ ਬੀ ਵਾਚਿੰਗ ਦਿਸ ਐਂਡ ਐਨ ਆਰ ਆਈ ਪ੍ਰੈਸ ਵਿਲ ਬੀ ਵਾਚਿੰਗ ਐਂਡ ਦ ਪੀਪਲ ਵਿਲ ਬੀ ਲਿਸਨਿੰਗ ਟੂ ਇਟ ਵੀ ਕੀ ਹੋ ਰਿਹਾ। ਥੈਂਕ ਯੂ। ਅਬ ਮੈਂ ਚੀਮਾ ਗੁਪਤਾ ਸਾਹਿਬ ਤੁਹਾਡੇ ਵਾਪਸ ਸਾਰੇ ਤੁਸੀਂ ਬਾਤ ਕਰੋ ਥੋੜਾ ਜਿਹਾ, ਚੀਮਾ ਸਾਹਿਬ ਨੂੰ ਵਕੀਲ ਨੇ ਆਪਣੇ ਕੈਨੇਡਾ ਦੇ ਤੇ ਇਹਨਾਂ ਕੋਲ ਵੀ ਬੜੇ ਕੇਸ ਸਾਡੇ ਇੱਥੇ ਟੋਰਾਂਟੋ ਦੇ, ਹੋਰ ਬੜੀਆਂ ਪ੍ਰੋਬਲਮਾਂ ਆਉਂਦੀਆਂ ਨੇ। ਮੈਂ ਕੋਸ਼ਿਸ਼ ਕਰਨਾ ਚਾਹੁੰਦਾ ਕਿ ਆਪਣੇ ਮਨਪ੍ਰੀਤ ਜੀ, ਅਸੀਂ ਐਨ ਆਰ ਆਈ ਪ੍ਰੈਸ ਨੂੰ, ਮੇਰੇ ਨਾਲ ਵੀ ਇਸ ਤਰ੍ਹਾਂ ਹੋਏ ਨੇ, ਮੈਂ 2007 ਦੇ ਵਿੱਚ ਬੜੇ ਬਿਜ਼ਨਸ ਕੋਸ਼ ਕੀਤੀ ਆ, ਸਾਡੀਆਂ ਬੜੀਆਂ ਪ੍ਰੋਬਲਮਾਂ ਆਈਆਂ ਨੇ, ਤਾਂ ਕਿ ਅਸੀਂ ਤਾਕਦੀ ਉਹ ਸਾਡੇ ਸਾਨੂੰ ਫਿਕਰ ਪਿਆ ਹੋਇਆ ਵੀ ਜਿਹੜੇ ਗਾਹਾਂ ਫਿਊਚਰ ਦੇ ਵਿੱਚ ਆ, ਇਹ ਇੰਨਾ ਧੱਕਾ ਨਹੀਂ ਹੋਣਾ ਚਾਹੀਦਾ, ਕੋਈ ਦੁਨੀਆ 'ਚ ਨਹੀਂ ਧੱਕਾ ਹੁੰਦਾ ਇੰਨਾ ਹੁੰਦਾ ਐਨ ਆਰ ਆਈ ਨੇ। ਐਨ ਆਰ ਆਈ ਨੇ ਕੋਈ ਨੁਕਸਾਨ ਨਹੀਂ ਕੀਤਾ ਤੁਹਾਡਾ ਕਿਸੇ ਦਾ ਵੀ ਉੱਥੇ ਪੰਜਾਬ ਦੇ ਵਿੱਚ ਜਾਂ ਧੱਕਾ। ਚੀਮਾ ਸਾਹਿਬ, ਤੁਸੀਂ ਕੁਛ ਐਜ ਏ ਅਟੋਰਨੀ ਇਹਨੂੰ ਕਿਸ ਤਰ੍ਹਾਂ ਦੇਖ ਰਹੇ ਹੈਗੇ ਹੋ? ਹਾਂਜੀ, ਥੈਂਕ ਯੂ ਗੈਰੀ। ਮੇਰਾ ਪਹਿਲਾਂ ਤਾਂ ਇੱਕ ਕੁਐਸਚਨ ਹੈ ਸਰ ਜੋਗਿੰਦਰ ਜੀ ਨੂੰ, ਵੀ ਹਾਂਜੀ, ਇਹਨਾਂ ਨੇ ਮਨਪ੍ਰੀਤ ਜੀ ਨੂੰ ਕੰਟੈਕਟ ਕੀਤਾ ਜਾਂ ਪਹਿਲਾਂ ਨਿੱਜਰ ਸਾਹਿਬ ਨੂੰ ਕੰਟੈਕਟ ਕੀਤਾ, ਡਾਇਰੈਕਟ ਕੀਤਾ ਜਾਂ ਕਿਵੇਂ ਕੰਟੈਕਟ? ਅਸੀਂ ਸਿਰ ਮਨਪ੍ਰੀਤ ਜੀ ਨੂੰ ਕੰਟੈਕਟ ਕੀਤਾ ਤੇ ਹੀ ਵਾਸ ਵੈਰੀ ਹੈਲਪਫੁਲ, ਉਹਨਾਂ ਸਾਡੀ ਸਾਰੀ ਗੱਲਬਾਤ ਸੁਣੀ, ਸਾਡੀ ਪਰੇਸ਼ਾਨੀ ਸੁਣੀ, ਤਾਂ ਉਹਨੇ ਕਿ ਅਸੀਂ ਤੁਹਾਡੇ ਵਾਸਤੇ ਹਾਜ਼ਰ ਹਾਂ ਜਦੋਂ ਤੁਹਾਨੂੰ ਕੋਈ ਤਕਲੀਫ ਹੋਏਗੀ ਸਾਨੂੰ ਕਾਲ ਕਰਨਾ, ਐਂਡ ਹੀ ਵਾਸ ਦੇਅਰ ਇਮੀਜ, ਫਿਰ ਅੱਗੋਂ ਉਹਨਾਂ ਨੇ ਅੱਗੋਂ ਗੱਲ ਕੀਤੀ ਹੋਏਗੀ ਸਾਹਿਬ ਨਾਲ, ਤਾਂ ਸਾਡੇ ਕੇਸ ਨੂੰ ਪਰਸਨਲੀ ਦੇਖ ਰਹੇ ਨੇ। ਨਹੀਂ ਆਈ ਮਤਲਬ ਵਿਸ਼ ਕਿ ਕੇ ਤੁਹਾਨੂੰ ਮਨਪ੍ਰੀਤ ਜੀ ਜਾਣਦੇ ਸੀ ਜਾਂ ਨਿੱਜਰ ਜੀ ਕੌਣ ਜਾਣਦਾ ਕੌਣ ਸੀ, ਜਾਂ ਬਿਨਾਂ ਜਾਣੇ ਤੁਸੀਂ ਡਾਇਰੈਕਟ ਇਹਨਾਂ ਨੂੰ ਅਪਰੋਚ ਕਰ ਕੋਈ ਵੀ ਰੱਖੇ? ਸਾਨੂੰ ਦੋਨਾਂ ਵਿੱਚ ਕੋਈ ਨਹੀਂ ਜਾਣਦਾ ਸੀ, ਸਾਨੂੰ ਪਤਾ ਚੱਲਿਆ ਕਿ OSD ਹੈਗੇ ਨੇ ਇੱਥੇ, ਤੇ ਅਸੀਂ ਉਹਨਾਂ ਨੂੰ ਮਿਲਣ ਗਏ ਸੀ, ਆਪਣੀ ਗੱਲ ਠੀਕ ਸੁਣਾਈ, ਠੀਕ ਹੈ, ਥੈਂਕ ਯੂ। ਸਾਡਾ ਕੋਈ ਰਿਲੇਸ਼ਨਸ਼ਿਪ, ਫਸਟ ਟਾਈਮ ਵੀ ਫਾਊਂਡ ਆਊਟ। ਠੀਕ ਹੈ, ਥੈਂਕ ਯੂ। ਇਹਨਾਂ ਨੇ ਨਹੀਂ, ਠੀਕ ਹੈ, ਦੈਟਸ ਵੈਰੀ ਗੁੱਡ, ਥੈਂਕ ਯੂ। ਤੇ ਮੈਂ ਬੋਲੋ ਤੱਕ ਇਹ ਵੀ ਕਹਾਂਗਾ ਕਿ ਤੁਸੀਂ ਲੱਕੀ ਹੋ ਕਿ ਤੁਹਾਨੂੰ ਚੰਗੇ ਬੰਦੇ ਮਿਲੇ ਜਿਨ੍ਹਾਂ ਨੇ ਟੇਕ ਕੇਅਰ ਕੀਤੀ ਤੁਹਾਡੇ। ਅਦਰਵਾਈਜ਼ ਇਹ ਜਨਰਲ ਟ੍ਰੈਂਡ ਹੈਗਾ ਹੈ, ਮੈਂ ਪਹਿਲਾਂ ਵੀ ਆਪਾਂ ਜਦੋਂ ਐਨ ਆਰ ਆਈ ਦੀ ਗੱਲ ਹੋਈ ਸੀ, ਚਾਹੇ ਮੈਰਿਜ ਵਾਲਾ ਇਸ਼ੂ ਹੋਇਆ ਸੀ ਅੰਮ੍ਰਿਤਸਰ ਦਾ, ਕਿ ਜਿੰਨੇ ਵੀ ਐਨ ਆਰ ਆਈ ਜਾਂਦੇ ਨੇ ਸਾਰਿਆਂ ਨੂੰ ਪ੍ਰੋਪਰਟੀਆਂ ਦੱਬਣ ਵਾਸਤੇ ਜੋ ਜਾਂਦੇ ਨੇ ਉਹ ਧੱਕੇ ਦਿੱਤਾ ਜਾਂਦਾ ਹੈ ਉਹਨਾਂ ਨੂੰ। ਜਦੋਂ ਤੁਸੀਂ ਪ੍ਰੋਪਰਟੀ ਦੇ ਹੱਕ ਜਮਾਓਗੇ ਉਹਨੂੰ ਤੁਹਾਡੇ ਖਿਲਾਫ਼ ਕੋਈ ਨਾ ਕੋਈ ਕੇਸ ਕਰਨਾ ਤੇ ਉਹ ਸਾਰਾ ਕਰਨਾ, ਪਰ ਇਹ ਸਾਰਾ ਨੈਕਸਸ ਹੈਗਾ, ਪੋਲੀਟੀਕਲ ਬਿਊਰੋਕਰੇਸੀ ਪੁਲਿਸ ਸਾਰਿਆਂ ਦਾ ਨੈਕਸਸ ਹੈਗਾ, ਰਲ ਕੇ ਕਰ ਰਿਹਾ। ਔਰ ਇੱਕੋ ਹੀ ਕੇਸ ਹੁੰਦਾ, ਜਾਂ ਤਾਂ ਥੋੜੀ ਜਿਵੇਂ ਇਹਨਾਂ ਨੇ ਬਾਂਹ ਫੜੀ ਕੋਈ ਬਾਂਹ ਫੜ ਲਈ, ਜਾਂ ਤਾਂ ਅਪਰੋਚ ਹੋਵੇ ਤਾਂ, ਅਦਰਵਾਈਜ਼ ਜਨਰਲ ਪੀਪਲ ਨੋਬਡੀ ਕੇਅਰਸ ਅਬਾਊਟ ਦੈਟ। ਸੋ ਤੁਹਾਡਾ ਕੋਈ ਨਾ ਕੋਈ ਲਿੰਕ ਜਾਂ ਇਨਫਲੂਐਂਸ ਹੋਣਾ, ਤਾਂ ਫਿਰ ਤਾਂ ਟੇਕ ਕੇਅਰ ਹੋਊਗੀ, ਅਦਰਵਾਈਜ਼ ਨਹੀਂ ਹੋਊਗਾ। ਤੇ ਮੈਨੂੰ ਪਤਾ 4 ਸਾਲ ਪਹਿਲਾਂ ਮੈਂ ਵੀ ਗਿਆ ਸੀ, ਮੇਰੇ ਫਰੈਂਡ ਵੀ ਇੱਥੋਂ ਗਏ ਸੀ, ਉਹਨਾਂ ਦੀ ਪ੍ਰੋਪਰਟੀ 'ਤੇ ਜਾਂਦੇ ਆ ਹੀ ਉਹ ਪਤਾ ਕਿਸ, ਪਤਾ ਵੀ ਮਹੀਨਾ ਰਹਿਣਾ ਹੈਗਾ ਆ, ਕੋਈ ਨਾ ਕੋਈ FIR ਕਰਾ ਕੇ ਉਹਨਾਂ ਨੂੰ ਡਰਾ ਕੇ ਵੀ ਭੱਜ ਜਾਣਗੇ ਤੇ ਚੰਗੀ ਵਾਲਾ, ਨਹੀਂ ਤਾਂ ਤੁਹਾਡੀ ਜ਼ਮੀਨ ਦੱਬ ਲੈਣੀ ਹੈ। ਉਹ ਲੱਕੀਲੀ ਮੇਰੇ ਫਾਦਰ ਦੇ ਵਾਕਫ ਸੀਗੇ ਆਪਣੇ, ਜਦੋਂ ADGP ਮਿਸਟਰ ਸੋਤਾ ਸੀ, ਤੇ ਉਹ ਮੈਨੂੰ ਕਹਿੰਦੇ ਮੋਹਾਲੀ ਆਏ, ਅਸੀਂ ਚਲੋ ਗਏ ਆਫਿਸ, ਉਹਨਾਂ ਨੇ ਮੇਰੇ ਸਾਹਮਣੇ SSP ਨੂੰ ਫੋਨ ਕੀਤਾ, ਚੱਕਿਆ ਨਹੀਂ, ਮੈਸੇਜ ਛੱਡਤਾ, ਸਾਡੇ ਬੈਠੇ ਹੀ ਫੋਨ SSP ਦਾ ਵਾਪਸ ਆ ਗਿਆ, ਤੇ ਉਹਨਾਂ ਨੇ ਟੇਕ ਕੇਅਰ ਕਰ ਲਈ। ਉੱਥੇ ਲੋਕਲ ਇੱਕ ਰਿਟਾਇਰਡ DSP ਸੀ ਜਿਹੜਾ ਇੰਟਰਸਟ ਅਗੇਂਸਟ ਲੈ ਰਿਹਾ ਸੀ, ਮੀਨਸ ਉਹ ਨੈਕਸਸ ਹੀ ਹੈਗਾ ਆ। ਜੇ ਤਾਂ ਤੁਹਾਨੂੰ ਕੋਈ ਹੈਲਪਫੁਲ ਬੰਦਾ ਮਿਲ ਗਿਆ, ਚਾਹੇ ਮਨਪ੍ਰੀਤ ਜੀ ਤਰ੍ਹਾਂ ਕੋਈ ਵੀ ਹੋਵੇ, ਜੇ ਤਾਂ ਲੈ ਕੇ ਸੀਰੀਅਸ, ਫਿਰ ਤਾਂ ਤੁਹਾਡਾ ਰਿਜ਼ੋਲਵ ਹੋ ਜਾਏਗਾ। ਅਦਰਵਾਈਜ਼ ਦੀਜ਼ ਆਰ ਆਈਸੋਲੇਟਡ ਕੇਸਿਸ ਜਿੱਥੇ ਸਾਰਿਆਂ ਨੂੰ ਇਹ ਬੈਨੀਫਿਟ ਨਹੀਂ ਮਿਲਦਾ। ਸੋ ਜਿੰਨੀ ਦੇਰ ਓਵਰਆਲ ਰਿਜ਼ੋਲਵ ਨਹੀਂ ਹੋਏਗਾ, ਜਿੰਨੀ ਦੇਰ ਟ੍ਰੈਂਡ ਸੈੱਟ ਨਹੀਂ ਹੋਏਗਾ, ਉਹ ਉਦੋਂ ਹੀ ਹੋਏਗਾ ਜਦੋਂ ਗੌਰਮੈਂਟ ਲੈਵਲ ਤੇ ਨੀਤ ਕਲੀਅਰ ਹੋਏਗੀ। ਕਿਉਂਕਿ ਜਦੋਂ ਵੀ ਜਿਹੜੀ ਗੌਰਮੈਂਟ ਆਉਂਦੀ ਨਵੀਂ, ਸਾਰੇ ਚਾਹੇ ਅਕਾਲੀ ਕਾਂਗਰਸ ਆਪ ਸਾਰੇ ਆਉਂਦੇ, ਸ਼ੁਰੂ ਚ ਸਾਰੇ ਕਹਿੰਦੇ ਅਸੀਂ ਏਦਾਂ ਕਰਾਂਗੇ ਏਦਾਂ ਕਰਾਂਗੇ, ਪਰ ਰਿਜ਼ੋਲਵ ਇੰਡੀਵਿਜੁਅਲ ਕੇਸਿਸ ਹੀ ਹੁੰਦੇ ਆ, ਜਨਰਲੀ ਇਹ ਨਹੀਂ ਹੁੰਦਾ। ਸੋ ਜਿੰਨੀ ਵੀ ਹੈਵ ਟੂ ਵੇਟ ਐਂਡ ਵਾਚ ਫਾਰ ਦੈਟ। ਥੈਂਕ ਯੂ ਸਰ। ਮੈਂ ਸੁਖਪਾਲ ਜੀ ਤੇ ਆ ਰਿਹਾ, ਕਿਉਂਕਿ ਇਹਨਾਂ ਨੇ ਪਹਿਲਾਂ ਕੀਤਾ ਸੀਗਾ ਵੀ ਜੱਜਾਂ ਨੂੰ ਤੁਸੀਂ ਕਿਵੇਂ ਠੀਕ ਹਿਸਾਬ ਦਾ
ਹੁਣ ਤਾਂ ਉੱਪਰ ਚ ਜਿਹੋ ਜਿਹਾ ਰਾਜਾ ਕਹਿੰਦੇ ਹੁੰਦੇ ਉਹੋ ਜਿਹੀ ਪਰਜਾ ਹੋ ਜਾਂਦੀ ਹੈ ਜੇ ਰਾਜਾ ਉੱਪਰ ਬੈਠਾ। ਜੇ ਭਗਵੰਤ ਮਾਨ ਇੱਕ ਥੱਪੜ ਕੇ ਕਹਿੰਦਾ ਵੀ ਮੈਂ ਇਮਾਨਦਾਰੀ ਚਲਾਉਣੀ ਆ, ਜਾਂ ਸਿੱਧੂ ਕਹਿੰਦਾ ਹੈਗਾ ਕੰਪੀਟੀਸ਼ਨ ਹੋਣਾ ਫਿਰ ਦੋਵਾਂ ਨੂੰ ਬਣਨਾ ਪਊਗਾ, ਇਹ ਤਾਂ ਗੱਲ ਹੋ ਗਈ ਸਿੱਧੀ, ਇਮਾਨਦਾਰੀ ਤਾਂ ਚੱਲੂਗੀ ਨਾ, ਬੜਾ ਜੁਡੀਸ਼ੀਅਲ ਸਿਸਟਮ ਫੈਸਲੇ ਕਿਵੇਂ ਕਰਾਉਣੇ ਗਾ, 6 ਮਹੀਨੇ ਸਾਲ ਆ, ਇਹਨਾਂ ਨੇ ਕਿੱਥੋਂ ਇਹ ਪੰਗਿਆਂ 'ਚ ਪੈ ਸਕਦਾ, ਉਹਨਾਂ ਨੂੰ ਪਤਾ ਵੀ ਇਹਨਾਂ ਨੇ ਭੱਜ ਜਾਣਾ 2 ਮਹੀਨੇ ਬਾਅਦ। ਇਹ ਮਨਪ੍ਰੀਤ ਜੀ ਇਹ ਮੈਨੂੰ ਤਾਂ ਸ਼ਾਇਦ ਆਂਸਰ ਨਾ ਵੀ ਦੇ ਸਕਣ, ਔਰ ਸਲੋਲੀ ਸਲੋਲੀ ਆਈ ਥਿੰਕ ਉਹਨਾਂ ਦੇ ਕੰਨ 'ਚ ਜੱਜਾਂ ਦੇ ਵੀ ਪਹੁੰਚ ਜੂਗੀ, ਜੇ ਤੁਸੀਂ ਇਨਵੈਸਟਮੈਂਟ ਕਰਾਉਣੀ ਆ ਨਾ ਤਾਂ ਇਹਨਾਂ ਨੂੰ ਪੁਲਿਸ ਦਾ ਤਾਂ ਠੀਕ ਹੋ ਜਾਊਗਾ ਮੈਨੂੰ ਲੱਗਦਾ, ਪੁਲਿਸ ਵਾਲੇ ਤਾਂ ਹੁਣ SHO ਦੇ ਮੇਰੇ ਮੁਤਾਬਿਕ ਤਾਂ ਜਿਵੇਂ ਜ਼ਿੰਦਗੀ ਨੇ ਤਾਂ ਮੈਨੂੰ ਹੋਰ ਵੀ ਇੱਕ ਪਲੇਟਾਂ ਮਿਲੀਆਂ ਨੇ ਪੁਲਿਸ ਦੇ, ਛੇਤੀ ਛੇਤੀ ਕੁਛ ਉਹਨਾਂ ਨੂੰ ਪਤਾ ਵੀ ਇਹ ਕੋਈ ਨਾ ਕੋਈ ਗਲਤ ਕੰਮ ਉੱਪਰੋਂ ਹੋ ਜਾਏਗਾ, ਸੋ ਇਸ ਕਰਕੇ ਬੜਾ ਅੱਛਾ ਕੰਮ ਚੱਲ ਰਿਹਾ ਹੈਗਾ। ਜੁਡੀਸ਼ੀਅਲ ਸਿਸਟਮ ਦੀ ਪ੍ਰੋਬਲਮ ਹੋਣੀ ਆ। ਸੁਖਪਾਲ ਜੀ ਤੁਸੀਂ ਕੁਛ ਸ਼ਾਰਟ ਜਿਹਾ ਕੁਐਸਚਨ ਕੀ ਕਰੋਗੇ? ਸੁਖਪਾਲ ਜੀ ਵਿੰਡ ਹਾਂਜੀ, ਦਾ ਇਹ ਫੋਨ ਸਿੰਪਲ ਜੀ ਗੱਲ ਕਨੈਕਟ। ਹੈਗੀ ਜੀ। ਦੇਖੋ ਜੀ, ਇਹ ਤਾਂ ਮੈਂ ਤਾਂ ਜਿੱਦਾਂ ਪਹਿਲਾਂ ਕਿਹਾ ਵੀ 70-80 ਸਾਲ ਤੋਂ ਇਹੀ ਹਾਲ ਹੈਗਾ, ਇਕੱਲੇ ਪੰਜਾਬ ਦਾ ਹੀ ਨਹੀਂ ਹੈਗਾ, ਸਾਰੇ ਪਾਸੇ ਹੈਗਾ। ਮੈਨੂੰ ਤਾਂ ਕੋਈ ਇਹਦੇ ਵਿੱਚ ਕੋਈ ਲਾਈਟ ਐਟ ਦਾ ਐਂਡ ਆਫ ਦਾ ਟਨਲ ਕੋਈ ਦਿਸਦੀ ਨਹੀਂ ਹੈਗੀ। ਇਹ ਤਾਂ ਟੋਟਲ ਰੀਵੈਂਪ ਹੋਊਗਾ, ਕਿਉਂਕਿ ਦੇਖੋ ਜੀ ਸਾਰਾ ਕੁਛ ਜੁਡੀਸ਼ੀਅਰੀ ਹੋ ਗਈ, ਐਡਮਿਨਿਸਟ੍ਰੇਸ਼ਨ ਹੋ ਗਈ ਆ, ਬਿਊਰੋਕ੍ਰੇਸੀ ਹੋ ਗਈ ਆ। ਇੱਕ ਭਗਵੰਤ ਮਾਨ ਜੀ, ਜੇ ਮੰਨ ਲਓ ਚਲੋ ਉਹ ਇਮਾਨਦਾਰ ਹੈਗੇ, ਬਾਕੀ 92 ਤਾਂ ਨਹੀਂ ਇਮਾਨਦਾਰ ਹੈਗੇ। ਚਲੋ ਜੇ ਉਹਨਾਂ ਵਿੱਚ ਵੀ ਅੱਧੇ ਇਮਾਨਦਾਰ ਹੋਣਗੇ, ਜਿੰਨੇ ਆਫਿਸਰ ਲੱਗੇ ਆ ਉਹ ਪਿਛਲੇ 20 ਸਾਲ ਤੋਂ ਉਹਨਾਂ ਨੂੰ ਆਦਤ ਪਈ ਆ, ਠੀਕ ਹੈ ਜੀ, ਕੰਮ ਨਹੀਂ ਕਰਦੇ। ਜੱਜਾਂ ਨੂੰ ਵੀ ਇਹੀ ਆ, ਤਰੀਕ ਤੇ ਤਰੀਕ ਪਾ ਦਿੰਦੇ ਆ। ਉਹ ਅੱਜ ਦੇਖੋ ਜੀ, ਵਕੀਲ ਗਿਆ, ਵਕੀਲ ਨੇ ਕਿਹਾ ਆਹ ਬੰਦਾ NRI ਹੈਗਾ ਜੀ, ਇਹ ਤਾਂ 15-20 ਦਿਨ ਹੀ ਰਹਿਣਾ, ਉਹਨੇ ਕਿਹੜਾ ਪਾ ਦੋ 2 ਮਹੀਨੇ ਬਾਅਦ ਦੀ ਤਰੀਕ। ਬੰਦਾ ਵੀ ਸੋ ਗਿਆ, ਇੱਦਾਂ ਖੱਜਲ ਖੁਆਰ ਹੋ ਕੇ ਮੁੜੇ ਆਉਂਦੇ ਆ, ਵਾਹ ਵਾਹ 5-6 ਵਾਰੀ ਜਾਂਦੇ ਆ, ਇੱਕ ਅੱਧੀ ਵਾਰੀ ਉਦਾਂ FIR ਕੋਈ ਕੋਈ ਕਰਾ ਦਿੰਦਾ, ਕਿਉਂਕਿ ਇਹ ਨੈਕਸਸ ਹੈਗਾ, ਮੁੜ ਕੇ ਅਗਲਾ ਬੰਦਾ ਜਾਂਦਾ ਹੀ ਨਹੀਂ। ਇਹ ਬਹੁਤ ਟਾਈਮ ਲੱਗੂਗਾ, ਔਰ ਇਹਦੇ ਵਿੱਚ ਟਾਈਮ ਲੱਗੂ, ਠੀਕ ਕਹਿ ਰਹੇ। ਇੱਕ ਡਿਪਾਰਟਮੈਂਟ ਨਹੀਂ ਇਨਵੋਲਵ ਹੈਗਾ। ਹੁਣ ਤੁਸੀਂ ਆਪ ਹੀ ਦੇਖ ਲਓ ਵੀ ਕਿੰਨੇ ਡਿਪਾਰਟਮੈਂਟ ਇਹਦੇ ਵਿੱਚ ਇਨਵੋਲਵ ਹੋ, ਤੇ ਇਹਦਾ ਕਿੱਦਾਂ ਰੀਵੈਂਪ ਕੀਤਾ ਜਾ ਸਕਦਾ। ਥੈਂਕ ਯੂ। ਦੇਖੋ ਅਮਨ ਅਰੋੜਾ ਜੀ ਨੇ ਵੀ ਸਾਡੀ ਗੱਲਬਾਤ ਹੋਈ ਸੀ, ਡਾਕਟਰ ਬਲਬੀਰ ਸਿੰਘ ਨਾਲ ਵੀ ਸਾਡੀ ਬਾਰੇ ਇਥੋਂ ਗੱਲਬਾਤ ਤਾਂ ਪਹਿਲਾਂ ਹੁੰਦੀਆਂ ਰਹੀਆਂ ਨੇ ਜਦੋਂ ਹਜੇ ਬਣੇ ਨਹੀਂ ਸੀਗੇ, ਸਾਡੇ ਸਾਰੇ ਉਹਨਾਂ ਨਾਲ ਗੱਲਬਾਤ ਆ, ਖਹਿਰਾ ਸਾਹਿਬ ਵੀ, ਕੁਝ ਬੰਦੇ ਚੰਗੇ ਬਹੁਤ ਇਮਾਨਦਾਰ ਬੈਠੇ ਆ। ਜੇ ਮਨਪ੍ਰੀਤ ਜੀ ਵਰਗੇ ਜੰਗ ਬੰਦੇ ਅੱਗੇ ਆਉਣਗੇ, ਇਹਨਾਂ ਤਾਂ ਸੇਵਾ ਕਰ ਰਹੇ ਆ, ਕਿਸੇ ਦਾ ਨੁਕਸਾਨ ਵੀ ਨਹੀਂ ਕਰਦੇ, ਪ੍ਰੋਪਰਟੀ ਤੇ ਧੱਕੇ ਨਾ ਕਿਵੇਂ ਦੱਬ ਜਾਂਦੇ। ਮੈਂ ਸਿਰਫ ਕਹਿ ਰਿਹਾ ਕਿ ਮੇਰਾ ਬੇਟਾ USA 'ਚ ਹੈ। ਅਸੀਂ 2008 ਦੇ ਅੰਦਰ ਨਾ ਇੱਕ ਪ੍ਰਾਪਰਟੀ ਖਰੀਦੀ ਮੈਂ ਆਪਣੇ ਬ੍ਰਦਰ ਦੇ ਸ਼ੇਅਰ ਨਾਲ, ਉੱਥੇ ਜੀਰਕਪੁਰ। ਦੋ ਬੰਦਿਆਂ ਨੇ ਉਹ ਜ਼ਮੀਨ, ਦੋ ਬੰਦਿਆਂ ਦੀ ਸਾਂਝੀ ਸੀ, ਉਹ ਦੋ ਬੰਦਿਆਂ ਦੀ ਸਾਂਝੀ ਜ਼ਮੀਨ ਸੀ ਜਿਨ੍ਹਾਂ ਤੋਂ ਅਸੀਂ ਖਰੀਦੀ, ਉਹਨਾਂ ਨੇ ਸਾਡੇ ਨਾਂ ਰਜਿਸਟਰੀ ਕਰਾ ਦਿੱਤੀ। ਮੈਂ ਤੁਹਾਨੂੰ ਫੈਕਟ ਜਿਹੜਾ ਐਗਜੈਕਟ ਤੁਹਾਨੂੰ ਲੇਟੈਸਟ ਸਿਚੁਏਸ਼ਨ ਕੀ ਹੈ, ਪੁਰਾਣੀ ਕੀ ਸੀ, ਫਰਕ ਕੀ ਆ ਰਿਹਾ। ਉਹ ਦੋ ਬੰਦਿਆਂ, ਉਹ ਫਿਰ ਜ਼ਮੀਨ ਪੰਜਾਬ ਗੌਰਮੈਂਟ ਨੇ ਮੁਹਾਲੀ ਐਡਮਿਨਿਸਟ੍ਰੇਸ਼ਨ ਨੇ ਐਕਵਾਇਰ ਕਰ ਲਈ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆ ਕੇ ਪੈਸੇ ਲੈ ਲਓ। ਉਹ ਦੋ ਬੰਦਿਆਂ ਚੋਂ ਇੱਕ ਬੰਦਾ NRI ਸੀ, ਇੱਕ ਬੰਦਾ ਇੰਡੀਅਨ ਦਾ ਸਿਟੀਜ਼ਨ ਸੀ, ਦੋਨੋਂ ਭਰਾ ਸੀ ਉਹ। ਜਦ ਅਸੀਂ ਪੈਸੇ ਲੈਣ ਗਏ ਤੇ ਉਹ ਮੁਹਾਲੀ ਐਡਮਿਨਿਸਟ੍ਰੇਸ਼ਨ ਕਹਿਤਾ, ਉਹਨਾਂ ਨੇ ਜਿਹੜਾ NRI ਬੰਦਾ ਸੀ ਉਹਨੇ ਕੰਪਲੇਂਟ ਕਰਤੀ ਕਿ ਮੈਂ ਜ਼ਮੀਨ ਵੇਚੀ ਨਹੀਂ। ਉਸ ਤੋਂ ਬਾਅਦ ਕੀ ਹੋਇਆ, ਮੁਹਾਲੀ ਗਮਾਡਾ ਨੇ ਉਹ ਕੇਸ ਕੋਰਟ ਨੂੰ ਰੈਫਰ ਕਰਤਾ। ਕੋਰਟ ਦਾ ਫੈਸਲਾ ਇਹ ਆਇਆ ਕਿ ਅੱਧੀ ਜ਼ਮੀਨ ਤਾਂ ਜੈਨੂਨਲੀ ਵਿਕੀ ਹੈ, ਅੱਧੀ ਨਹੀਂ ਵਿਕੀ। ਕੋਰਟ ਨੇ ਕਹਿਤਾ ਵੀ ਅੱਧੀ ਜ਼ਮੀਨ ਵਿਕੀ ਹੈ ਠੀਕ, ਅੱਧੀ ਨਹੀਂ ਵਿਕੀ। ਔਰ ਉਹ ਕੋਰਟ ਦਾ ਫੈਸਲਾ ਗਮਾਡਾ ਚਲਾ ਗਿਆ, ਜਿਹੜੀ ਅਥਾਰਟੀ ਹੈ ਡਿਵੈਲਪਮੈਂਟ ਅਥਾਰਟੀ। ਉਹਨਾਂ ਨੇ ਕੀ ਕੀਤਾ, ਅੱਧੇ ਪੈਸੇ ਸਾਨੂੰ ਦੇਤੇ, ਪਲਾਟ ਦਿੱਤਾ ਇਨ ਲਿਊ ਆਫ ਜਿਹੜੀ ਸਾਡੀ ਅਕਵਾਇਰ ਸੀ। ਦੂਜੇ ਦਾ ਪੈਸਾ ਜਿਹੜੀ ਦੂਜੀ ਪਾਰਟੀ ਸੀ NRI, ਉਹਨੂੰ ਕਹਿਤਾ ਵੀ ਤੁਹਾਨੂੰ ਪੈਸਾ ਮਿਲੇਗਾ, ਉਹ ਇਲੀਗਲ ਜ਼ਮੀਨ ਵਿਕੀ। ਅਸੀਂ ਹਾਈਕੋਰਟ ਚਲੇ ਗਏ, ਹਾਈਕੋਰਟ ਨੇ, ਹਾਈਕੋਰਟ 'ਚ ਕਿਹਾ ਵੀ ਜਿਹੜੀ ਜਿਸ ਬੰਦੇ ਤੋਂ ਅਸੀਂ ਖਰੀਦੀ ਸੀ ਉਹਦੇ ਨਾਲ ਸਾਨੂੰ 420 ਕੀਤਾ। ਅਲਟੀਮੇਟਲੀ ਅਸੀਂ ਉਸ ਜਿਸ ਬੰਦੇ ਤੋਂ ਖਰੀਦੀ ਸੀ ਅਸੀਂ ਉਹਨੂੰ ਨੈਗੋਸ਼ੀਏਟ ਕਰਕੇ ਨਾ, ਕਿਉਂਕਿ 40% ਅਸੀਂ ਪੈਸੇ ਮੰਨ ਲਓ 2 ਕਰੋੜ ਦਿੱਤੇ ਸੀ, ਅਸੀਂ ਲੰਬੇ ਸੱਤਰ ਲੱਗੇ ਸੱਤਰ 80 ਲੱਖ 'ਚ ਨੈਗੋਸ਼ੀਏਟ ਕਰ ਲਿਆ, ਉਹ ਫਿਨਿਸ਼ ਡਨ ਹੋ ਗਿਆ। ਜਿਹੜੀ ਅਸੀਂ ਜ਼ਮੀਨ ਐਕਵਾਇਰ ਕੀਤੀ, ਜਿਹੜੀ ਸਾਨੂੰ ਇਨ ਲਿਊ ਆਫ ਦੈਟ ਜਿਹੜੀ ਜੈਨੂਅਨ ਸੀ, ਸਾਨੂੰ ਉਹਦੇ ਇਨ ਲਿਊ ਆਫ ਜੇ ਪਲਾਟ ਮਿਲਿਆ ਤੇ ਇੱਕ ਸਾਨੂੰ ਬੂਥ ਮਿਲਿਆ। ਮੈਂ ਤੁਹਾਨੂੰ ਸਿਰਫ ਕਹਿਣਾ ਚਾਹੁੰਦਾ ਬਈ, ਪਹਿਲੇ ਟਾਈਮ 'ਚ ਜਿਹੜੀ ਪੰਜਾਬ ਦੇ ਅੰਦਰ ਰਹਿਣ 'ਚ ਰਜਿਸਟਰੀ ਆਉਂਦੀ ਸੀ, ਉਹਨਾਂ ਦਾ ਮੈਥਡ ਹੀ ਟੋਟਲ ਗਲਤ ਸੀ। ਤਹਿਸੀਲਦਾਰ ਨੂੰ ਇਹ ਨਹੀਂ ਪਤਾ ਹੁੰਦਾ ਸੀ ਕਿ ਬੰਦਾ ਹੈ ਕੌਣ ਹੈ NRI। ਮੈਂ ਇਹ ਕਹਿ ਰਿਹਾ ਕਿ ਥਿੰਗਸ ਆਰ ਮੂਵਿੰਗ ਇਨ ਦਿਸ ਰਿਜੀਮ ਬੈਟਰ ਅੰਡਰ ਟਾਈਮ ਬੈਟਰ ਦੈਨ ਵਟ ਵਾਸ ਪ੍ਰੀਵੀਅਸਲੀ। ਓਕੇ, ਦੇ ਹੈਵ ਚੇਂਜ ਦ ਸਿਸਟਮ ਆਫ ਯੂਅਰ ਸੇਲ ਆਫ ਡਾਕੂਮੈਂਟਸ, ਸੇਲ ਆਫ ਲੈਂਡ ਐਂਡ ਦੀ ਰਜਿਸਟ੍ਰੇਸ਼ਨ ਆਫ ਡਾਕੂਮੈਂਟਸ। ਪਹਿਲਾਂ ਤਾਂ ਬੋਗਸ ਰਜਿਸਟਰੀ ਆਉਂਦੀ ਸੀ, ਨੰਬਰ 1। ਨੰਬਰ 2, ਮੈਂ ਸਿਰਫ ਇੱਕੋ ਸੁਜੈਸ਼ਨ ਦੇਣੀ ਹੈ,
हाँ ये दोष ये दस दोष पंजाब की सरकार नू एनआरआई का एक एड दे के एडवर्टाइजमेंट करके डाटा मंगाना चाहिए कि एनआरआई दियां प्रॉपर्टीज पंजाब केड़ियां है और किड़े किड़े च उन्होंने प्रॉब्लम आ रही ओके है, okay. सो दैट जेडे एनआरआई बैठे ने ओनू ये अपना मीटिंग आप मीटिंग करेंगे इन्हें ना जाके थैंक चंडीगढ़ यू सर। हूँ छेती मैं छेती सिर्फ करा ये पर्सनल थोनों दस रहा था कि केस हाँ बहुत हो रहा है। दलजीत दिल करे बार शॉर्ट टाइम प्लीज हाँ दलजीत जी क्योंकि हाँ जी हाँ सर, मनप्रीत जी क्वेश्चन कर रहे हैं हाँ जी सारा नु सत श्री अकाल। सत श्री ते अकाल सत मैनू मैनू बहुत ज्यादा इन्हां गल्लां दा तजर्बा मेरा परसनल एक्सपीरियंस भी आ ये बहुत कुछ हुंदा एनआरआई दे ना। पहली गल तां सानू ये नहीं पता लगता भी एनआरआई हैगे कौन ने। एनआरआई वो ने 60-70 साल तो जिहड़े बाहर रह रहे ने जां जिहड़े जिहड़े 2-4 साल तो आए ने वो एनआरआई ने। पहले तो एनआरआई नू उत्थे जाके जलील किया जाता लोगों वालों क्योंकि उन्होंने ये पता होंगे उन्होंने प्रॉपर्टियां भी दबनिया ने क्योंकि गल उन्होंने प्यो दादे ने बेचारे ने किसी ने पैसे खर्च के या मेहनत करके बनाईया ने प्रॉपर्टियां उत्ते उन्होंने गांह बच्चों को कई भी प्रॉपर्टियां का भी पता नहीं गा क्योंकि ज्यादा ये लोग वो करते हैं ये एक माफिया बन जाता क्योंकि उन्होंने रिश्तेदार भी उस इन्वॉल्व होंगे ने बाकी पुलिस के ज्यादा बंदे भी इन्वॉल्व होंगे ने बहुत वो बंदे हर एक तरह की जी हर एक बंदे की डिफरेंट स्टोरी आ क्योंकि गल आ भी सब तो यह शुरू होंगी पहला एफ आई आर तो झूठी एफ आई आर तो पंजाब जिहड़े पंजाब सरकार चाहती आ बई एन आर आई आन उन्होंने लिए एन आर आई न कोई यह सिस्टम बना देना चाहिए भी जो वन स्टॉप शॉप होवे बई उन्होंने सुनिया जाए क्योंकि साढ़े को एन आर आई दे कोले सब कुछ एविडेंस हुंदा ते सानू जाके जिहड़ी परेशानियां दे विच दी गुजरना पैंदा। पहली तां गल अगला सानू ये कह दिंदा वी तूं तूं पहलां ये साबित कर वी तूं उन्हां दा ही बच्चा पहलां तुसीं दसो उन्हां कोले की अथॉरिटी आ वी उह सानू पुछ सकण क्योंकि गल आ वी देखो असीं आपां नूं बाहरले मुल्कां जिहड़े रहिंदे हो तुसीं अमेरिका च रहि रहे हो जिवें भैण जी जोगिंदर कौर उन्हां नाल होई आ ये जिवें हुण बच्चे तां ही नक नहीं करदे उधर नूं उन्हां दीआं प्रॉपर्टियां भी जिहड़ियां ने वो एवें रह जांदियां जिहड़ियां प्यो दादे ने सख्त मेहनत करके बनाईयां ने। मेरा 18 साल का तजर्बा क्योंकि मैनू 18 साल दे विच मेरे ते 2 झूठियां एफ आई आर दर्ज करके पंजाब पुलिस ने मैनू 2 वारी पीओ करता ना मैं उत्थे कंट्री च गया ना मैं उन्हां दी कंट्री का सिटीजन हाँ मैं ब्रिटिश ते न्यूजीलैंड सिटीजन हाँ मैं 38 ईयर तो एन आर आई हाँ ते मैं एक बिजनेसमैन हाँ मैं मेरे को 100 बंदा इतने काम करता मैनू तुसीं दसो मैनू कि बिपता पई है भी मैं पंजाब सरकार की जाके मदद करने जावा भी जे मेरा आपका सिर जरा वो सेफ नहीं गा उत्ते मैनू कोई भी बंदा उत्थे कुछ भी करवा सकता। पहली तो गल इन्हों ये आ पंजाब पुलिस को नत्थ पाउणी पवेगी सरकार को मैं बधाई दिना अपने धालीवाल साहब न अरोड़ा अरोड़े न अमन अरोड़ा जी न ये बहुत वधिया काम कर रहे हैं तो बहुत वधिया हो सकता क्योंकि जिहड़ा इमानदारी नाल भगवंत मान भी कर रहे ने बहुत वधिया काम कर रहे ने ते जिवें हुण इन्हां दे यूथ अपने अपने भाजी मनप्रीत अरगे जिहड़े ने ये नवीं जनरेशन आ जिहड़ी ये समझदी आ ते उत्थे देखो गल ये आ उत्थे जिहड़े अनपढ़ लोग हुंदे ने ओह कई वारी लोकां दीआं स्टोरीआं सुण के ओह जिवें हुण भैण जी जोगिंदर कौर उन्हां दे नाल जिहड़े जिहड़े इन्हां ने जो कुछ भी कीता ओह जिहड़े अनपढ़ लोग आ ओह करदे ने बाकी ये माफिए बणे होए ने। मैं इस गल दे उत्ते मैं इन्हां नाल पूरा सहमत हाँ उत्थे जी एन आर आई ना एक नहीं हुंदा एक ना नहीं हुंदा बहुत कुछ हुंदा एन आर आई ना। पहली तां गल इह आ उन्हां नूं उन्हां दे बारे काफ़ी जिहड़ी हुण जनरेशन आ बदल चुकियां ने उत्थे क्योंकि गल आ उत्थे माफिए भी तरह तरह के ने पैदा हो चुके ने जे उत्थे बहुत ज़्यादा समस्यावां ने। पहली तां गल हाँ इह आ असीं ना उत्थे कई वारी हाँ गए हुंदे आ ना उत्थे सिटीजन हुंदे आ उत्थों दे ना ही असीं कोई क्राइम कीता हुंदा एफ आई आर साडे उत्ते काहदी बणदी आ। एफ आई आर आ जिहड़ा पुलिस अफसर आ उहनां नूं जवाबदेह बणाउणा पऊगा जिवें उहदे उत्ते गाइडड अफीसर होवे उहदी उहदे अच्छा ते जॉब दा रिस्क होवे उहनूं पता होगा भी मैं कुछ गलत जी कम नहीं करना ये कल्ले बिल्कुल एस सर एच ओ नहीं क्योंकि गल आ उत्थे हाई अथॉरिटी तो बिना उहनां नूं चाहीदा भी एन आर आई दे उत्ते कोई एफ आई आर दर्ज ना कीती जावे जिन्ना हाँ चिर सर उत्ते तक जी उहदी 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 इनक्वायरी उहदी बिल्कुल जिहड़ी उहनूं स्क्रीनिंग नहीं हुंदी उन्ना चिर उन्हां नूं नहीं कुछ करना चाहिए क्योंकि एफ आई आर तां उह आ इक जिवें नहीं इक डंडा लैके बंदा नहीं शिकार करन चले जांदा वो उन्होंने एक एफ आई आर जिहड़ी ये इस तरीके नाल वरतदे ने ते बाकी पंजाब पुलिस नूं जवाबदेह बनना पऊगा जिवें हुण मेरे उत्ते 2 वारी मैनूं पीओ कीता गया धालीवाल साहब ने मेरी इनकुआरी मार्क कीती आ। मैं कहना भी जे असीं कोई क्राइम कीता तां सानूं उहदी सज़ा मिलनी चाहीदी आ जे असीं क्राइम ही नहीं गा कोई कीता ते जिहड़े हाँ बंदिआं ने साडे नाल छेड़छाड़ कीती आ उहनां नूं जरूर सज़ा मिलनी दलजीत चाहीदी आ। दलजीत जी मैं मुड़ के आऊंगा। मैं इस टॉपिक के उत्ते इन्ना की ओके बोलना चाहुंदा दलजीत जी मुड़ के आना मैं। जी मनप्रीत जी
ਅਸੀਂ ਮੇਰੇ ਨਾਲ ਵੀ ਬੈਡ ਐਕਸਪੀਰੀਅੰਸ ਹੋਣ ਕਰਕੇ ਅਸੀਂ NRA ਪ੍ਰੈਸ ਮੈਨੂੰ ਇੱਕ ਨਵੀਂ ਇਹ ਚਲਾਉਣੀ ਪਈ ਸੀ ਅੱਜ ਤੋਂ 20 ਸਾਲ ਪਹਿਲਾਂ। ਸਾਰਿਆਂ ਦੀ ਹਿਸਟਰੀਆਂ ਨੇ ਇਹ ਤਦ ਸ਼ੁਰੂ ਹੁੰਦੇ ਆ, ਕੋਈ ਨਾ ਕੋਈ ਹੁਣ ਜਿੰਦੀ ਕੌਰ ਜੀ ਵੀ ਇੱਥੇ ਆ ਕੇ ਆਪਦੀ ਲਹਿਰ ਚਲਾਉਣਗੀਆਂ, ਫਿਰ ਲੇਡੀ ਲੈ ਕੇ ਕਿੰਨਾ ਕਦੇ ਘਰ ਦੱਬੇ ਹੋਏ ਆ। ਇਹ ਬੜੇ ਵੱਡਾ ਡਰਾਮਾ ਹੋ ਰਿਹਾ, ਬਹੁਤ ਜ਼ਿਆਦਾ ਵੱਡਾ। ਜੇ ਬਣਾ ਕੇ ਅਸੀਂ ਇਸ ਕਰਕੇ ਕੀਤਾ ਕਿ ਤੁਹਾਡੀ ਅਸੀਂ ਹੈਲਪ ਕਰੀਏ ਐਕਚੁਅਲੀ ਇਹ ਸੋਲਵ ਕਰਨ ਦੀ ਖਾਤਰ। ਸੱਚੀ ਗੱਲ ਤਾਂ ਇਹ ਹੈਗੀ ਆ, ਦੈਟ ਦਾ ਰੀਜ਼ਨ 30 ਵਕੀਲ ਨਾਲ ਲੱਗੇ ਨੇ ਸਾਡੇ, ਇਧਰੋਂ ਕੈਨੇਡਾ 'ਚ ਬੈਠੇ ਨੇ ਚੀਮਾ ਸਾਹਿਬ। ਇਹ ਜਿੰਦੀ ਕੌਰ ਨੂੰ ਮੈਨੂੰ ਜਦੋਂ ਇਹਨਾਂ ਨੇ ਕਾਲ ਕੀਤੀ ਆ, ਤਾਂ ਇਹਨਾਂ ਨੂੰ ਪੁੱਛੋ ਮੈਂ ਕਿੰਨੇ ਘੰਟੇ ਲਾਏ ਨੇ। ਕਿਸੇ ਕੋਲ ਟਾਈਮ ਹੈ ਨਹੀਂ NRA ਕੋਲ, ਇਹਦੇ ਕੋਲ ਵਿਚਾਰੀ ਕੋਲ ਉੱਥੇ 2 ਮਹੀਨੇ ਰਹਿਣ ਵਾਸਤੇ ਟਾਈਮ ਨਹੀਂ ਹੈ। ਇੱਕ ਇੱਕ ਆਰਡੀਨਰੀ ਬੰਦਾ ਇੰਨੀ ਬਦਮਾਸ਼ੀ ਕਰੇ ਕਿ ਉਹ ਥਾਣੇਦਾਰ ਵੀ ਜਾਂ ਬੰਦਿਆਂ ਨੂੰ ਇਕੱਠੇ ਕਰਕੇ ਜਾਂ ਉੱਥੇ ਦੇ ਮਾਫੀਆ ਵਾਂਗੂ ਇਹਨਾਂ ਦੇ ਘਰਾਂ ਨੂੰ ਦੱਬੇ, ਇਹਦੇ ਵਿੱਚ ਸਿਸਟਮ ਨੂੰ ਚੇਂਜ ਕਰਨਾ ਪਏਗਾ। ਮੈਨੂੰ ਲੱਗਦਾ ਕੋਈ ਪਾਰਟੀ ਹੋਵੇ ਚਾਹੇ ਫਿਊਚਰ ਵਾਸਤੇ ਆਵੇ, ਜੇ ਆਮ ਪਾਰਟੀ ਲੱਗੀ ਹੋਈ ਆ ਤੁਹਾਡੇ ਵਰਗੇ ਜੰਗ ਨੇ, ਮੈਂ ਤੁਹਾਡੇ ਦਾ ਬਹੁਤ ਰਿਵਾਰਡ ਕਰਦਾ। ਆਈ ਸਲੂਟ ਯੂ ਦਿਸ ਵੇ ਆਪਣੇ ਮਨਪ੍ਰੀਤ, ਥੈਂਕ ਯੂ। ਤੂੰ ਯੂ ਯੂ ਆਰ ਡੂਇੰਗ ਗ੍ਰੇਟ ਜੋਬ। ਮੈਨੂੰ ਬੜੀ ਖੁਸ਼ੀ ਹੋਈ, ਮੈਂ ਇਹਨੂੰ ਜਿੰਦੀ ਨੂੰ ਕਹਿ ਰਿਹਾ ਮੈਂ ਆਈ ਵਿਲ ਕਾਲ ਹਿਮ ਐਂਡ ਐਟ ਲੀਸਟ ਸਲੂਟ ਹਿਮ ਕਿ ਹੀ ਇਜ਼ ਡੂਇੰਗ ਵਿਦਾਊਟ ਐਨੀ ਸਿਫਾਰਿਸ਼। ਜਦ ਕਿ ਹਰ ਇੱਕ ਬੰਦਾ ਤੁਹਾਡੀਆਂ ਜੇਬਾਂ ਦੇਖਦਾ ਹੁੰਦਾ ਹੈਗਾ 24 ਘੰਟੇ। ਸੋ ਤੁਸੀਂ ਬੜੇ ਅੱਛਾ ਤਰੀਕੇ ਨਾਲ ਜਾ ਰਹੇ ਹੋ। ਇਸ ਵਕਤ ਚੀਮਾ ਜੀ ਨੂੰ ਵੀ ਕੰਪਲੇਂਟ ਹੈਗੀਆਂ ਨੇ ਆਪਣੇ ਵਕੀਲ ਸਾਹਿਬ ਨੂੰ, ਕਿਉਂਕਿ ਇਹਨਾਂ ਦੀਆਂ ਹੋਰ ਕੰਪਲੇਂਟਸ ਨੇ। ਤੇ ਜਿੰਦੀ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਆ, ਫਿਰ ਆਪਾਂ ਮਨਪ੍ਰੀਤ ਜੀ ਨੂੰ ਫਿਰ ਇਹਨਾਂ ਤੇ ਇੱਕ ਦਾ ਕੁਐਸਚਨ ਕਰਕੇ ਇਹਨਾਂ ਨੂੰ ਛੁੱਟੀ ਕਰਾਂਗੇ ਆਪਾਂ। ਹਾਂਜੀ ਮਨਪ੍ਰੀਤ ਜੀ, ਮੈਂ ਜੀ ਕਹਿਣਾ ਚਾਹੀਏ ਕਿ ਅਸੀਂ ਬਸ ਇੱਥੇ ਹਫਤੇ ਵਾਸਤੇ ਆਏ ਸੀ, 2.5 ਮਹੀਨੇ ਹੋ ਗਏ ਘਰ 'ਚ ਬੱਝ ਕੇ ਓਏ ਬੈਠੇ ਹੋਏ ਹਾਂ, ਹੋਏ ਪਰ ਮਨਪ੍ਰੀਤ ਜੀ ਵਰਗੇ ਸਾਨੂੰ ਇਨਸਾਨ ਨਾ ਮਿਲਦੇ ਜੋ ਓਨੈਸਟਲੀ ਸਾਡਾ ਕੇਸ ਦੇਖ ਰਹੇ ਨੇ, ਸਾਡੀ ਹੈਲਪ ਕਰ ਰਹੇ, ਤੇ ਉਸ ਤਸੱਲੀ ਦੇ ਨਾਲ ਅਸੀਂ ਥੋੜੇ ਸੇਫ ਸਿਕਿਓਰ ਮਹਿਸੂਸ ਕਰਦੇ ਹਾਂ। ਤੇ ਆਈ ਵਿਸ਼ ਕਿ ਇਹੋ ਜਿਹੇ ਹੋਰ ਇਨਸਾਨ ਵੀ ਜੋ ਪੜ੍ਹੇ ਲਿਖੇ ਇਨਸਾਨ ਜੋ ਹਨ, ਜਿਨ੍ਹਾਂ ਨੂੰ ਕੋਈ ਸਮਝ ਹੈਗੀ ਹੈ ਤੇ ਸਾਡੇ ਦੇਸ਼ ਦੀ ਜਿਹੜੀ ਹਾਲਤ ਹੈਗੀ ਹੈ ਪੰਜਾਬ ਦੀ, ਸੁਧਰ ਸਕਦੇ ਹੈ। ਮਨਪ੍ਰੀਤ ਜੀ ਤੁਹਾਨੂੰ, ਪਿਸ਼ੌਰਾ ਸਿੰਘ ਜੀ ਪਿਸ਼ੌਰਾ ਸਿੰਘ ਜੀ ਤੁਹਾਡੀ ਪਹਿਲਾਂ ਕਰ ਲਓ, ਉਹਨੂੰ ਅਨਮਿਊਟ ਕਰੋ। ਪਿਸ਼ੌਰਾ ਸਿੰਘ ਜੀ ਅਨਮਿਊਟ। ਮਨਪ੍ਰੀਤ ਜੀ ਦੇ ਜਾਣ ਤੋਂ ਪਹਿਲਾਂ ਮੈਂ ਦੋ ਗੱਲਾਂ ਕਰਨੀਆਂ ਚਾਹੁੰਦਾ ਕਿ ਆਪਾਂ ਨੂੰ ਚਾਹੀਦਾ ਤੇ ਸੀ ਕਿ ਆਪਾਂ ਟੌਪਿਕ ਤੇ ਕੰਸੈਂਟਰੇਟ ਕਰਦੇ, ਜਿਹੜੀ ਗੱਲ ਸੀ ਆਪਾਂ ਬਹੁਤ ਕੁਝ ਮਿਕਸ ਕਰ ਲਿਆ ਦੇ ਵਿੱਚ। ਮਿਕਸ ਹੋ ਮਨਪ੍ਰੀਤ ਗਿਆ ਹੁਣੀ ਤਾਂ। ਜਿਹੜੇ ਨੇ ਇਹ ਸਰਕਾਰ ਦੇ ਨੁਮਾਇੰਦੇ ਨੇ, ਨਾ ਇਹਨਾਂ ਦਾ ਕੋਰਟਾਂ ਨਾਲ ਨਾ ਇਹਨਾਂ ਦੇ ਬਿਊਰੋਕ੍ਰੇਸੀ ਨਾਲ ਕੋਈ ਬਹੁਤਾ ਤਲਕ ਨਹੀਂਗਾ, ਆਪਾਂ ਇਹਨਾਂ ਕੋਲੋਂ ਦੇਖਣਾ ਚਾਹੁੰਦੇ ਸਾਂ। ਸਾਡਾ ਜੇ ਇਹ ਵੇਖੋ, ਪੰਜਾਬ ਸਰਕਾਰ ਦੀ ਜਾਂ ਪੰਜਾਬ ਦੀ ਪ੍ਰੋਬਲਮ ਸਿਰਫ NRI ਦੀ ਪ੍ਰੋਬਲਮ ਨਹੀਂ, ਉਹਦਾ ਉਹਨਾਂ ਕੋਲ ਸਾਰੀਆਂ ਦੀਆਂ ਪ੍ਰੋਬਲਮਸ ਨੇ, ਔਰ ਇਹ ਜਿਹੜੀ ਸਰਕਾਰ ਆਈ ਸੀ ਉਹ ਸਾਰੀਆਂ ਪ੍ਰੋਬਲਮਸ ਨੂੰ ਮੱਦੇਨਜ਼ਰ ਰੱਖ ਕੇ ਬਦਲਾਅ ਦੀ ਨੀਤੀ ਨਾਲ ਆਈ ਸੀ ਵੀ ਵੀ ਵਿਲ ਚੇਂਜ ਇਟ। ਸਾਡੀ ਜਿੰਨੀਆਂ ਆਪਣੀਆਂ ਜਦੋਂ ਤੇ ਆਪਾਂ ਇੱਥੇ ਸ਼ੁਰੂ ਕੀਤਾ ਤੇ ਆਮ ਆਦਮੀ ਪਾਰਟੀ ਜਿੱਤੀ ਆ, ਆਪਣੀ ਅੱਧੀ ਬਹਿਸ ਜਿਹੜੀ ਆ ਇਸੇ ਗੱਲ 'ਚ ਚਲੀ ਜਾਂਦੀ ਹੈ। ਕੁਝ ਬੰਦੇ ਆਉਂਦੇ ਨੇ ਵੀ ਬਦਲਾਅ ਆਇਆ ਆ ਰਿਹਾ, ਕੁਝ ਆਉਂਦੇ ਵੀ ਨਹੀਂ ਆ ਰਿਹਾ। ਇਹ ਹੁਣ ਜਿਹੜੀ ਗੱਲ ਮਨਪ੍ਰੀਤ ਉਹਨਾਂ ਨੇ ਕੀਤੀ ਆ ਤੇ ਬੀਬੀ ਜਗਿੰਦਰ ਕੌਰ ਨੇ ਦੱਸਦੇ ਨੇ, ਡਜ਼ ਇਟ ਇੰਡੀਕੇਟ ਯੂ ਵੀ ਬਦਲਾਅ ਹੈ ਹੁਣ? ਜੇ ਹੈ ਤੇ ਉਹਦੀ ਪ੍ਰਗਟਤਾ ਪ੍ਰੋਫੈਸਰ ਗੁਪਤਾ ਨੇ ਵੀ ਕਰ ਦਿੱਤੀ ਕਿ ਗਮਾਡਾ ਵਾਲੇ ਵੀ ਜਿਹੜੇ ਆ ਦੇ ਆਰ ਐਕਟਿੰਗ ਡਿਫਰੈਂਟਲੀ। ਹੁਣ ਇਹਨਾਂ ਕੋਲ ਝਾੜੂ ਆ, ਇਹਨਾਂ ਕੋਲ ਝੁਰਲੂ ਨਹੀਂ ਹੈਗਾ ਵੀ ਉਹ ਮਤਲਬ ਫਿਰ ਕਿਤੇ ਸਾਰਿਆਂ ਨੂੰ ਉਹ ਸੂਤਰ ਕਰ ਦੇਣਗੇ। ਬਟ ਵੀ ਵਾਂਟਡ ਟੂ ਸੀ ਵਾਸ ਵੀ ਇਫ ਦੇਰ ਇਜ਼ ਐਨੀ ਚੇਂਜ ਇਨ ਇੰਟੈਂਸ਼ਨ ਇਨ ਦ ਮੈਥਡ, ਤੇ ਉਹ ਇਹਨਾਂ ਨੇ ਸਾਬਤ ਕਰ ਦਿੱਤਾ ਜਗਿੰਦਰ ਕੌਰ ਦੀ ਦੇ ਕੇਸ ਨੇ, ਤੇ ਤਾਂ ਕਰਕੇ ਮੈਂ ਮਨਪ੍ਰੀਤ ਉਹਨਾਂ ਨੂੰ ਬਿਫੋਰ ਹੀ ਕਮਸ ਟੂ ਆਪਣੇ ਕਲੈਰੀਫਾਈ ਕਰਨਗੇ ਆਪਣੀ ਸਿਚੁਏਸ਼ਨ ਇਹ ਵੀ ਤੇ ਇਟਸ ਅ ਟਿਪੀਕਲ ਕੇਸ ਨਾਓ ਐਂਡ ਇਟਸ ਅ ਕੇਸ ਇਨ ਪੁਆਇੰਟ ਦ ਪੀਪਲ ਵਿਲ ਬੀ ਲੁਕਿੰਗ ਐਟ ਇਟ। ਸੋ ਇਟ ਇਜ਼ ਯੋਰ ਸਟੈਂਡਰਡ ਵੇਅਰ, ਸੋ ਯੂ ਨੋ ਯੂ ਬੈਟਰ ਮੇਕ ਸ਼ੋਰ ਵੀ ਇਹ ਕਿਵੇਂ ਜਿਹੜਾ ਕੰਮ ਹੁੰਦਾ। ਸੋ ਮਸਲਾ ਜਿਹੜਾ ਉਹ ਇਸ ਵੇਲੇ ਸਾਨੂੰ ਇਹ ਵੇਖਣ ਦਾ ਵੀ ਕੀ ਇਹ ਲੋਕ ਜਿਹੜੇ ਆਏ ਨਵੀਂ ਟੀਮ ਆ ਇਹ ਬਦਲਾਅ ਲਿਆਉਣਗੇ, ਬਦਲਾਅ ਵੱਲ ਤੁਰੇ ਤੇ ਹਨ ਕਿ ਨਹੀਂ, ਪਰ ਆਪਾਂ ਇਹ ਨਾ ਕਿ ਵੀ ਇਹ ਮਤਲਬ ਕਿੰਨੀ ਸਪੀਡ ਨਾਲ ਚੱਲੇ ਨੇ ਤੇ ਕਿੰਨੇ ਕੋ ਇਹਨਾਂ ਨੇ ਕਰ ਲਿਆ। ਜੇ ਤੁਰ ਪਏ ਨੇ ਉਧਰ ਨੂੰ ਤੇ ਫਿਰ ਬਦਲਾਅ ਅੱਗੇ ਵੀ ਆ ਜਾਏਗਾ, ਜਿਸ ਤਰ੍ਹਾਂ ਉਹਨੇ ਆਖਿਆ ਸੀ ਨਾ ਉਹ ਪੁੱਤ ਦੀ ਮੰਗਣੀ ਹੋ ਗਈ ਤੇ ਉਹਦੀ ਮਿਰਗੀ ਵੀ ਅੜ ਜਾਏਗੀ। ਜੇ ਤੁਰ ਪਏ ਨਾ ਤੇ ਹੌਲੀ ਤੁਰੇ ਭਾਵੇਂ ਤੇ ਇਹ ਜੋ ਤੁਰ ਪਣਗੇ, ਪਰ ਬਦਲਾਅ ਤੇ ਸ਼ੁਰੂ ਹੋਇਆ ਨਾ। ਚਲੋ ਮਨਪ੍ਰੀਤ ਹੁਣ ਮਨਪ੍ਰੀਤ ਜੀ ਆਪੇ ਕਲੈਰੀਫਾਈ ਕਰਨਗੇ ਵੀ ਕੀ ਗੱਲ। ਸਾਡੀ ਬਹਿਸ ਮਨਪ੍ਰੀਤ ਮਨਪ੍ਰੀਤ ਜੀ ਇੱਥੇ ਅੱਧੇ ਟਾਈਮ 'ਚ ਹੀ ਹੁੰਦੀ ਰਹਿੰਦੀ, ਅੱਧੇ ਮੈਂਬਰ ਕਹਿੰਦੇ ਵੀ ਨਹੀਂ ਉੱਥੇ ਕੋਈ ਚੇਂਜ ਨਹੀਂ ਹੈਗੀ, ਕੁਝ ਕਹਿੰਦੇ ਨੇ ਵੀ ਇੰਨੀ ਇੰਨੀ ਚੇਂਜ ਹੈਗੀ ਆ, ਪਰ ਉਹ ਇਹ ਠੀਕ ਹੈ ਵੀ ਇੰਨੀ ਸਪੀਡ ਨਾਲ ਨਹੀਂ ਹੋ ਸਕਦੀ ਉਹ, ਪਰ ਦੇਰ ਇਜ਼ ਅ ਚੇਂਜ ਬਿਕਾਜ਼ ਦੀ ਇੰਟੈਂਸ਼ਨ ਇਜ਼ ਸਟਿਲ ਦੇਅਰ ਜਿਹੜੀ ਇਲੈਕਸ਼ਨ ਵੇਲੇ ਸੀ। ਚੇਂਜ ਇਹ ਆ ਵੀ ਚੇਂਜ ਦਾ ਮਤਲਬ ਇਹ ਹੈ ਕਿ 40 ਦੀ ਸਪੀਡ ਤੋਂ 60 ਦੀ ਸਪੀਡ ਤੇ ਜਾਂ 40 ਤੋਂ 80 ਤੇ ਜਾਣਾ ਹੋਰ ਗੱਲ ਹੈ ਕਿ 0 ਤੋਂ 40 ਤੇ ਜਾਂ 0 ਤੋਂ 60 ਤੇ ਜਾਣਾ ਹੋਰ ਗੱਲ ਹੈ। ਅਸੀਂ 0 ਤੋਂ ਸ਼ੁਰੂ ਕੀਤਾ ਜੀ, ਠੀਕ ਹੈ, ਸੋ ਸਪੀਡ ਫੜਨ ਲੱਗਿਆ ਥੋੜ੍ਹਾ ਟਾਈਮ ਲੱਗੇਗਾ, ਬਟ ਚੇਂਜ ਜੇ ਤੁਸੀਂ ਦੇਖਣੀ ਚਾਹੁੰਦੇ ਤਾਂ ਮੈਡਮ ਜੋਗਿੰਦਰ ਕੌਰ ਜੀ ਵਾਲੇ ਕੇਸ ਦੇ ਵਿੱਚ ਦੇਖ ਲਵੋ। ਉਹਨਾਂ ਨੇ ਆਪ ਹੀ ਦੱਸ ਦਿੱਤਾ ਕਿ ਬਿਨਾਂ ਕਿਸੇ ਸਿਫਾਰਿਸ਼ ਦੇ ਜਾਂ ਬਿਨਾਂ ਕਿਸੇ ਜਾਣ ਪਛਾਣ ਦੇ ਸਾਡੇ ਕੋਲ ਸਾਡੇ
ਡਾਕਟਰ ਸਾਹਿਬ ਦੇ ਡਾਕਟਰ ਇੰਦਰਬੀਰ ਸਿੰਘ ਜੀ ਨਿੱਜਰ ਜੀ ਮਿਨਿਸਟਰ ਸਾਹਿਬ ਨੇ ਉਹਨਾਂ ਦੇ ਆਫਿਸ 'ਚ ਆਏ, ਚਲੋ ਮੈਂ ਅੱਗੋਂ ਮਿਲ ਪਿਆ ਉਹਨਾਂ ਨੂੰ, ਔਰ ਜੋ ਉਹਨਾਂ ਨੇ ਪ੍ਰੋਬਲਮ ਦੱਸੀ ਅਸੀਂ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਇਹ ਵੀ ਇੱਕ ਚੇਂਜ ਦਾ ਜਿਹੜਾ ਵਾ ਪਾਰਟ ਤੁਸੀਂ ਦੇਖ ਸਕਦੇ ਹੋ। ਜੀ ਤੁਸੀਂ ਕਿ ਤੁਸੀਂ ਇੱਕ ਇਨਵੀਟੇਸ਼ਨ ਦਿਓ ਭਾਈ ਐਨਆਰਆਈਜ਼ ਦੀ, ਕਿਹੜੇ ਕਿਹੜੇ ਐਨਆਰਆਈਜ਼ ਦੀ ਪ੍ਰੋਪਰਟੀ ਡਿਸਪਿਊਟ 'ਚ ਹੈ, ਔਰ ਸਾਨੂੰ ਇਨਫੋਰਮੇਸ਼ਨ ਭੇਜੋ। ਜੇ ਐਨਆਰਆਈ ਦੀ ਇਨਫੋਰਮੇਸ਼ਨ ਤੁਹਾਨੂੰ ਆ ਜਾਏਗੀ ਤੇ ਤੁਸੀਂ ਉਹਨਾਂ ਦੇ ਜਿਹਦੀ ਨੂੰ ਪ੍ਰੋਬਲਮ ਹੈ, ਜੇ 10,000 ਐਨਆਰਆਈ ਹੈ, ਹਾਂ ਜੀ 20,000 ਰਹਿ ਗਏ, ਉਹ ਆਈ ਥਿੰਕ ਤੁਹਾਡੇ ਰੀਅਲੀ ਵੈਲਫੇਅਰ ਬਣਨਗੇ ਫਿਊਚਰ ਵਾਸਤੇ, ਔਰ ਪੰਜਾਬ 'ਚ ਰੀਅਲੀ ਚੇਂਜ ਆ ਗਈ, ਨੰਬਰ 1। ਅਗੇ ਚੇਂਜ ਨੰਬਰ 2, ਮੈਂ ਸਮਝ ਰਿਹਾ ਕਿ ਪੰਜਾਬ ਦੀ ਐਨਆਰਆਈ ਜਿਹੜੀ ਮਿਨਿਸਟਰੀ ਹੈ, ਇਹਨਾਂ ਨੂੰ ਡੈਸਟੀਨੇਸ਼ਨ ਆਫ ਇਨਵੈਸਟਮੈਂਟ ਇਨ ਪੰਜਾਬ, ਅਜੇ ਐਨਆਰਆਈ ਦੇਖੋ, ਐਨਆਰਆਈ ਸਿਰਫ ਪ੍ਰੋਪਰਟੀ ਦੇ ਐਂਗਲ ਤੋਂ ਮਤ ਦੇਖਣਾ ਚਾਹੀਦਾ ਐਨਆਰਆਈ ਨੂੰ, ਇਨਵੈਸਟਮੈਂਟ ਡੈਸਟੀਨੇਸ਼ਨ ਪੰਜਾਬ 'ਚ, ਜੇ ਮੇਰੀ ਪ੍ਰੋਪਰਟੀ ਹੈ ਮੈਂ ਇਹਨੂੰ ਵੇਚਣਾ ਚਾਹੁੰਦਾ, ਮੈਂ ਇਨਵੈਸਟਮੈਂਟ ਪੰਜਾਬ 'ਚ ਕਿੱਦਾਂ ਲਾਵਾਂ ਕੋਈ ਇੰਡਸਟਰੀਅਲ ਗਰੋਥ ਵਾਸਤੇ, ਤਾਂ ਕਿ ਪੰਜਾਬ ਦੀ ਇਨਵੈਸਟਮੈਂਟ 'ਚ ਐਨਆਰਆਈ ਗਰੋ ਕਰੇ ਔਰ ਪੰਜਾਬ 'ਚ ਉਹਨੂੰ ਐਨਆਰਆਈ ਨੂੰ ਰਿਟਰਨ ਮਿਲੇ, ਦੈਟ ਇਜ਼ ਸ਼ੁੱਡ ਬੀ ਦਾ ਫਾਈਨਲ ਡੈਸਟੀਨੇਸ਼ਨ ਆਫ ਪੰਜਾਬ। ਥੈਂਕ ਯੂ। ਓਕੇ ਜੀ, ਜਗਵਾਲ ਜੀ, ਆਈ ਜਸਟ ਵਾਂਟ ਟੂ ਐਡ ਫਾਰ ਮਨਪ੍ਰੀਤ ਜੀ ਵੀ ਐਨਆਰਆਈ ਦੀ ਜਿਹੜਾ ਨਾ ਸਿਰਫ ਇਹੋ ਹੀ ਨਾ ਕਰੋ ਕਿ ਉਹਨਾਂ ਦੀ ਪ੍ਰੋਪਰਟੀ ਜਿਹੜੀ ਆ ਉਹ ਪ੍ਰੋਟੈਕਟ ਕਿਵੇਂ ਕੀਤੀ ਜਾਵੇ, ਉਹਨਾਂ ਨੂੰ ਜਿਵੇਂ ਸਾਰਿਆਂ ਨੇ ਆਖਿਆ ਵੀ ਉਹ ਹੋਰ ਕਿਵੇਂ ਇਨਵੈਸਟ ਕਰਨ। ਇਸ ਵੇਲੇ ਜਿਹੜੀ ਹੈ ਟ੍ਰੈਂਡ ਇਹ ਹੈ ਵੀ ਇਫ ਯੂ ਆਰ ਐਨ ਐਨਆਰਆਈ ਮਨਪ੍ਰੀਤ ਜੀ, ਤੇ ਤੁਹਾਡੀ ਕੋਸ਼ਿਸ਼ ਇਹ ਹੈ ਵੀ ਉੱਥੋਂ ਬੱਚਿਆਂ ਨੂੰ ਵੀ ਕੱਢ ਲਓ ਔਰ ਆਪਣੀ ਪ੍ਰੋਪਰਟੀ ਵੀ ਸੈਲ ਕਰਕੇ ਤੇ ਇੱਥੇ ਲਾਇਓ, ਮੈਂ ਕਿ ਸੱਸੇ ਭਾਜੀ ਵੀ ਹੈਗਾ ਉੱਥੇ ਉਹਨੂੰ ਨਾ ਛੱਡੋ। ਸੋ ਯੂ ਹੈਵ ਟੂ, ਇਫ ਦਾ ਯੂ ਹੈਵ ਸਟਾਰਟਡ ਦਾ ਚੇਂਜ, ਤੇ ਫਿਰ ਇਹ ਚੇਂਜ ਇੱਥੋਂ ਤੱਕ ਲਿਆਓਗੇ, ਐਨਆਰਆਈਜ਼ ਨੂੰ ਸਮਝ ਆ ਜਾਏ ਵੀ ਡੋਂਟ ਸੈਲ ਯੂਅਰ, ਇੱਥੋਂ ਆਪਣਾ ਕਨੈਕਸ਼ਨ ਜਿਹੜੇ ਕੱਟੋ ਨਾ ਉਹਨੂੰ, ਕਿਉਂਕਿ ਜੇ ਉਹ ਕਨੈਕਸ਼ਨ ਕੱਟੇ ਜਾਣਗੇ ਤੇ ਫਿਰ ਉਹ ਜਿਹੜਾ ਸੁਪਨਾ ਭਗਵੰਤ ਮਾਨ ਦਾ ਵੀ ਮੈਂ ਬਾਹਰਲੇ ਲੋਕਾਂ ਨੂੰ ਇੱਥੋਂ ਲਿਆਵਾਂਗਾ, ਉਹ ਬੜਾ ਜਿਹੜਾ ਨਾ ਉਹ ਵੀਕ ਹੋ ਜਾਊਗਾ। ਇਸ ਤਰ੍ਹਾਂ ਬੀਬੀ ਜਗਿੰਦਰ ਕੌਰ ਉਹਨਾਂ ਦੀ ਕਰੋੜਾਂ ਦੀ ਪ੍ਰੋਪਰਟੀ ਹੋਵੇਗੀ, ਜੇ ਤੁਸੀਂ ਇਹਨਾਂ ਦਾ ਮਸਲਾ ਹੱਲ ਕਰ ਦਿਓਗੇ, ਇਹ ਵੇਚ ਕੇ ਇੱਥੇ ਆ ਜਾਣਗੇ, ਇਹ ਐਲਏ ਵਾਲੇ ਸਰਕਾਰ ਨੂੰ ਫਾਇਦਾ ਹੋਊਗਾ, ਤੁਹਾਨੂੰ ਵੀ ਫਾਇਦਾ, ਇਹਨਾਂ ਦੀ ਮਦਦ ਕੀਤੀ ਦਾ ਤੁਹਾਨੂੰ ਫਾਇਦਾ, ਤੇ ਤਾਂ ਇਹਨਾਂ ਦੀ ਮਦਦ ਕੀਤੀ ਦਾ ਹੋਗਾ ਜੇ ਇਹਨਾਂ ਦੇ ਪੈਸੇ ਉੱਥੇ ਇੰਜ ਲੱਗਣ। ਚਲੋ ਕਰੋ ਇੰਡੀ, ਐਲਏ ਨਾਲ ਜਿਹੜਾ ਨਾ ਉਹ ਉੱਥੇ ਉੱਥੇ ਪੰਜਾਬ ਵਿੱਚ ਹੀ ਲਾਈਏ, ਚੰਡੀਗੜ੍ਹ ਵਿੱਚ ਥੈਂਕ ਯੂ। ਜੀ ਮੈਂ ਇੱਕ ਪੁਆਇੰਟ ਭੁੱਲ ਗਿਆ, ਪਲੀਜ਼ ਇੱਕ ਸੈਕਿੰਡ। ਮਨਪ੍ਰੀਤ ਜੀ, ਤੁਹਾਡੀ ਨੌਲੇਜ ਮੈਂ ਦੱਸਣਾ ਚਾਹੂੰਗਾ, ਤੁਸੀਂ ਪੰਜਾਬ ਦੀ ਐਨਆਰਆਈ ਮਿਨਿਸਟਰੀ ਤੋਂ ਇਹ ਡਿਸੀਜਨ ਕਰਾਓ ਕਿ ਜਿਹੜਾ ਬਾਹਰ ਭੇਜਣ ਦਾ ਫੈਸਲਾ 20% TDS ਹੋਏਗਾ ਉਹ ਗਲਤ ਹੈ, ਉਹਨੂੰ ਜੋ ਐਗਜਿਸਟਿੰਗ ਸਿਸਟਮ ਚੱਲ ਰਿਹਾ ਇਹ 1 July 2023 ਤੋਂ ਹੋ ਰਿਹਾ, ਇਹਨੂੰ ਸਟੱਡੀ ਕਰ ਲੈਣਾ, ਇਹ ਮਿਨਿਸਟਰ ਸਾਹਿਬ ਦੇ ਨੌਲੇਜ 'ਚ ਲਿਆਓ, ਕਿਉਂਕਿ ਐਨਆਰਆਈ ਜਿਹੜਾ ਨਾ ਜੇ ਪੈਸਾ ਬਾਹਰ ਲੈ ਕੇ ਜਾਂਦਾ 20% ਇਨਵੈਸਟ ਨਹੀਂ ਕਰੇਗਾ ਇੰਡੀਆ 'ਚ, ਜੇ ਪੈਸਾ ਲੈ ਕੇ ਜਾਏਗਾ 20% TDS ਕੱਟਿਆ ਜਾਏਗਾ July 2023 ਤੋਂ, ਇਹ ਮੈਂ ਤੁਹਾਡੇ ਨਾਲ। ਬਟ ਫਿਰ ਵੀ ਜੋ ਤੁਸੀਂ ਦੱਸਿਆ ਸੀ ਆਪਣੇ ਜਿਹੜੇ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਨੇ, ਅਸੀਂ ਉਹਨਾਂ ਦੇ ਧਿਆਨ ਚ ਜ਼ਰੂਰ ਲਿਆ ਰੱਖਦੇ। ਗੈਰੀ ਜੀ, ਮੈਂ ਤਾਂ ਵੈਸੇ ਹੀ ਹਰ ਵਾਰੀ ਸ਼ੋਰਟ ਹੁੰਦਾ। ਚਲੋ ਗੁਪਤਾ ਜੀ, ਜਿਹੜਾ ਤੁਸੀਂ ਉਹ ਰਜਿਸਟਰੀਆਂ ਦੀ ਗੱਲ ਕਰਦੇ ਹੋ, ਇਹ ਸਿਸਟਮ ਸਰ ਬਹੁਤ ਪੁਰਾਣਾ ਹੈਗਾ, ਨਵਾਂ ਨਹੀਂ ਹੈਗਾ। ਤੁਸੀਂ ਹੁਣ ਗਏ, ਦੈਟਸ ਅ ਸੈਪਰੇਟ ਇਸ਼ੂ, ਚਲੋ ਬਹਿਸ ਵਾਲੀ ਗੱਲ, ਮੈਂ ਦੂਜਾ ਜਿਹੜਾ TDS ਵਾਲੇ, ਉਹ ਮੇਰੇ ਖਿਆਲ ਨਾਲ ਜਿੱਥੇ ਫੈਡਰਲ ਇਸ਼ੂ ਦਾ ਸਟੇਟ ਗਵਰਨਮੈਂਟ ਵਾਲੇ ਕੋਲ ਨਹੀਂ ਹੈਗਾ। ਬਾਕੀ ਪਿਸ਼ੌਰਾ ਸਿੰਘ ਜੀ ਨੇ ਪਹਿਲੇ ਦੱਸਤਾ ਵੀ ਅੱਧਾ ਟਾਈਮ ਸਾਡਾ ਇਹ 'ਚ ਲੱਗਦਾ ਕਿ ਉਹ ਬਦਲਾਅ ਹੋ ਰਿਹਾ, ਅੱਧਾ ਟਾਈਮ ਲੱਗਦਾ ਕਿ ਅੱਧੇ ਬੰਦੇ ਕਹਿੰਦੇ ਨਹੀਂ ਹੋ ਰਿਹਾ। ਹਾਂ, ਮੈਂ ਇਹਨਾਂ ਨਾਲ ਸਹਿਮਤ ਤਾਂ ਠੀਕ ਹੈ, ਅੱਧੇ ਬੰਦੇ ਉਹਨਾਂ 'ਚ ਮੈਂ ਵੀ ਹੈਗਾ ਜਿਹੜੇ ਕਹਿੰਦੇ ਕਿ ਸਾਨੂੰ ਇਹ ਚੇਂਜ ਨਹੀਂ ਦਿਸ ਰਹੀ ਹੈਗੀ। ਹੁਣ ਜੋਗਿੰਦਰ ਜੀ ਕੌਰ ਵਰਗੇ ਕੇਸ ਨੇ, ਹੋਰ ਕੇਸ ਨੇ, ਲੱਕੀ ਲਈ ਨੇ ਕਿ ਇਹਨਾਂ ਨੂੰ ਮਨਪ੍ਰੀਤ ਜੀ ਵਰਗੇ ਬੰਦੇ ਮਿਲ ਪਏ, ਉਹਨਾਂ ਥਾਂ ਤਾਂ ਕੋਈ ਹੋਰ ਬੰਦਾ ਵੀ ਮਿਲ ਸਾ ਜਿਹੜਾ ਹੈਲਪ ਨਾ ਕਰ ਸਾ। ਸੋ ਇਹ ਆਈਸੋਲੇਟਡ ਕੇਸ ਨੇ, ਪਹਿਲਾਂ ਵੀ ਹੁੰਦੇ ਨੇ, ਰਿਜ਼ੋਲਵ ਹੁਣ ਵੀ ਹੁੰਦੇ, ਜਿੰਨੀ ਦੇਰ ਸਾਨੂੰ ਉਹ ਕਲੀਅਰ ਨਹੀਂ ਪਿੱਛੇ, ਹਾਂ ਜੀ ਹੁਣ ਜਨਰਲ ਟ੍ਰੈਂਡ ਆਉਣਾ ਸ਼ੁਰੂ ਹੋ ਗਿਆ, ਉੱਨੀ ਦੇਰ ਅਸੀਂ ਚੇਂਜ ਐਕਸੈਪਟ ਨਹੀਂ ਕਰਾਂਗੇ। ਇਹਨਾਂ ਇੰਡੀਵਿਜੁਅਲ ਕੇਸ ਤਾਂ ਰਿਜ਼ੋਲਵ ਹੁੰਦੇ ਪਹਿਲਾਂ ਹੁੰਦੇ, ਹੁਣ ਵੀ ਹੁੰਦੇ। ਸੋ ਜਦੋਂ ਚੇਂਜ ਆਏਗੀ ਉਦੋਂ ਅਸੀਂ ਐਕਸੈਪਟ ਕਰਾਂਗੇ ਵੀ ਚੇਂਜ ਹੋ ਰਿਹਾ। ਸੋ ਆਈਸੋਲੇਟਡ ਕੇਸਿਸ ਦੇ ਬੇਸਿਸ ਤੇ ਅਸੀਂ ਨਹੀਂ ਕਹਿ ਸਕਦੇ ਕਿ ਹਾਂ ਚੇਂਜ ਹੋ ਰਹੀ ਹੈ, ਮੇਰੇ ਖਿਆਲ 'ਚ ਇੱਕ ਬਹੁਤਾ ਫਰਕ ਨਹੀਂ ਹੈਗਾ। ਇਟ ਇਜ਼ ਜਸਟ ਲਾਈਕ ਦੀ ਜਿੰਦੀ ਜੀ, ਬਸ ਅਸੀਂ ਇਹ ਚਾਹ ਰਹੇ ਹਾਂ ਕਿ ਜਿਹੜੇ ਅਸੀਂ ਪ੍ਰੋਬਲਮ 'ਚ ਫਸੇ ਹਾਂ, ਜਲਦੀ ਜਲਦੀ ਰਫਾ ਦਫਾ ਹੋ ਜਾਏ, ਕਿ ਉਹ ਕਿਸੇ ਐਂਗਲ ਤੇ ਖਤਮ ਹੀ ਨਹੀਂ ਕਰਨਾ ਚਾਹ ਰਹੀਆਂ, ਤੇ ਅਸੀਂ ਬੜੇ ਸਟ੍ਰੈਸਫੁਲ ਹੈਗੇ ਇਸ ਟਾਈਮ। ਓਕੇ, ਮਨਪ੍ਰੀਤ ਜੀ, ਪ੍ਰੋਬਲਮ ਇੱਕੋ ਆ ਰਹੀ ਹੈਗੀ ਅਕੋਰਡਿੰਗ ਟੂ ਮੀ, ਕਿ ਉਹ ਕੋਸ਼ ਕਰਦੇ ਰਹਿੰਦੇ ਆ ਬੰਦੇ ਜਿਹੜੇ ਉੱਥੇ ਬੈਠੇ ਆ ਨਾ, ਉਹ ਕਿਸੇ ਤਰੀਕੇ ਨਾਲ ਤੰਗ ਤੁੰਗ ਕਰਕੇ ਚਾਹੁੰਦੇ ਆ ਵੀ ਇੱਥੋਂ 10-20 ਲੱਖ ਰੁਪਇਆ ਮਿਲ ਜੇ, 5 ਲੱਖ ਇੱਕ ਮਿਲ ਜੇ, ਉਹਨਾਂ ਦਾ ਥੋੜ੍ਹਾ ਜਿਹਾ ਦਿਲਚਸਪੀ ਇਹ ਰਹਿੰਦੀ ਆ, ਉਹ ਪਤਾ ਨਹੀਂ ਕਿਸ ਤਰ੍ਹਾਂ ਸੈਟਲ ਹੋਣਾ। ਤੇ ਸੁਖਪਾਲ ਜੀ, 1 ਮਿੰਟ ਦੇ ਵਿੱਚ ਸਾਰਿਆਂ ਨੂੰ 1 ਮਿੰਟ ਕੇ ਮਨਪ੍ਰੀਤ ਜੀ ਫਿਰ ਕਲੋਜ਼ ਕਰ ਦੇਣਗੇ। ਸੁਖਪਾਲ ਜੀ, ਕੁਛ ਕਹਿਣਾ ਚਾਹੁੰਦੇ ਹੋ? ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਮੈਂ ਗੁਪਤਾ ਜੀ ਕਹਿੰਦੇ ਵੀ ਮੈਂ ਫਰਸਟ੍ਰੇਟਿਡ ਆ, ਦੇਖੋ ਜਿਹੜਾ ਲੋਕਾਂ ਦਾ ਭਲਾ ਚਾਹੁੰਦੇ ਉਹ ਤਾਂ ਫਰਸਟ੍ਰੇਟਿਡ ਹੁੰਦੇ, ਮੈਂ ਤਾਂ ਕੈਨੇਡਾ ਵਾਸਤੇ ਫਰਸਟ੍ਰੇਟਿਡ ਆ,
ਇੱਥੇ ਵੀ ਹੁਣ ਤਾਂ ਹੇਰਾ ਫੇਰੀਆਂ ਆਉਣੀਆਂ ਸ਼ੁਰੂ ਹੋ ਗਈਆਂ। ਐਨੀ ਹਾਓ ਠੀਕ ਆ ਮਨਪ੍ਰੀਤ ਜੀ, ਤੁਸੀਂ ਠੀਕ ਆ, ਉਹਨਾਂ ਦੀ ਹੈਲਪ ਕੀਤੀ ਬਹੁਤ ਵਧੀਆ, ਤੁਹਾਡੇ ਵਰਗੇ ਹਜ਼ਾਰਾਂ ਬੰਦੇ ਹੋਰ ਅੱਗੇ ਹੋਣ ਤਾਂ ਹੋ ਸਕਦਾ ਵੀ ਜਿਹੜਾ ਕੰਮ ਹੈਗਾ NRI ਦੀ ਪ੍ਰਾਪਰਟੀ ਦਾ ਥੋੜਾ ਥੋੜਾ ਰਿਜ਼ੋਲਵ ਹੋ ਸਕਦਾ ਇਸ਼ੂ। ਥੈਂਕ ਯੂ, ਬਟ ਸਟਿਲ ਇੱਥੇ ਬਹੁਤ ਬਹੁਤ ਜ਼ਿਆਦਾ ਕੰਮ ਕਰਨ ਵਾਲਾ ਹੈਗਾ ਜੀ। ਇਹ ਸਿਸਟਮ ਹੀ ਟੋਟਲੀ ਆਊਟ ਆਫ, ਜਿੱਦਾਂ ਕਹਿੰਦੇ ਤਾਣੀ ਨਹੀਂ ਉਲਝੀ, ਇਹ ਤਾਂ ਸਾਰਾ ਤਾਣਾ ਹੀ ਉਲਝਿਆ ਹੋਇਆ ਜੀ। ਥੈਂਕ ਯੂ ਓਕੇ ਵੈਰੀ ਓਕੇ ਮਚ। ਜਿੰਦੀ ਜੀ, ਜਿੰਦੀ ਜੀ, ਦਲਜੀਤ ਜੀ ਫਿਰ ਆਉਣਾ। जो भी लोग उ कंप्लेन लैके आ रहे थे, हर बंदे की कंप्लेन बड़ी अच्छी तरह सुन के हैंडल कर रहे थे, एंड आई वॉज वेरी इंप्रेस्ड। आई परसनली मेड ए कॉमेंट टू हिम के तुहाडे वर्गे सरदार, तुहाडे वर्गे लीडर, कि तुसी हर बंदे नू किन्ने अच्छे तरीके नाल हैंडल कर रहे हो। दैट वॉज माई कॉमेंट एंड आई वॉज वेरी इंप्रेस्ड। ओके दलजीत जी, एक एक मिनट भाई, उस बाद फिर फिनिश कर दे। हाँ जी, मैं ज्यादा टाइम नहीं लूंगा। मैं इहदे च कोई शक नहीं, बहुत बदलाव आ रहा। धालीवाल साहब बहुत वधिया काम कर रहे ने, रोड़ा साहब होर बके सारे तकरीबन वधिया काम कर रहे ने। पार्टी टाइम तो लगेगा, ये रातों रात कुछ नहीं कर सकते, पर सानू आस बजी आ। असी चाहवांगे असी हजारां जॉबां उत्थे क्रिएट करिए जाके, जिवें मैं हुण तीन मुल्कां दे विच मैं जिहड़े बिजनेस ने एसटैबलिश कीते ने, इंग्लैंड, न्यूजीलैंड एंड फिजी दे विच, ते मैं असी बदला लिया सकते हैं, क्योंकि वह एक खेती वाला सूबा, क्योंकि जिन्ना साडा तजर्बा असी बहुत उत्थे, क्योंकि खेती कल्ली कणक झोना नहीं हुंदा, बहुत कुछ हुंदा, क्योंकि जिवें असी आपदे अंदर खजाना सांभी बैठे हाँ, असी चाहवांगे असी जाके उत्थे इनवैसट करिए, असी जाके तरक्की दे विच हिस्सा पाइए, क्योंकि असी उन्हां नूं एडवाइस भी करांगे। गवर्नमेंट नूं चाहीदा साडी एडवाइस भी लवे, साडे तजर्बे का लाभ भी लवे। तो गल आ भी जोगिंदर कौर भैन जी, उन्हां नूं मैं दसूंगा भी कोई गल, इन्हां नूं हुण इमानदार बंदे मिल गए, घबराउण ना। बाकी गल है मनप्रीत, मैं चाहना भी मनप्रीत वर्गे होर लखा ही मनप्रीत होण जिहड़े साडी सारयां दी मदद करन, क्योंकि साडे जिहड़े जिहड़े साडे दिल ने ओह ठंडे होण जाके, ते साडे मन नूं शांति मिले। भी मैं असीं तां दुआ करदे हां पंजाब लई, दुआ करदे हां भी सच्चे पातशाह हमेशा पंजाब नूं चढ़दियां कलां बख्शे, ते उहनां नूं नशियां तों मुक्त करे, ते उत्थे हमेशा ही ठंडी हवा आवे सानूं। असीं साडी इही दुआ असीं चाहुंदे हां भी साडी NRI दी जिहड़ी ओह सुणी जावे। ਮੈਨੂੰ ਸਾਨੂੰ ਪੂਰੀ ਆਸ ਆ ਵੀ ਇਹ ਗਵਰਨਮੈਂਟ ਸਾਡੀ ਜ਼ਰੂਰ ਸੁਣੂਗੀ, ਤੇ ਇਹ ਸੁਣ ਵੀ ਰਹੀ ਆ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਮੈਂ ਜਿਆਦਾ ਟਾਈਮ ਨਹੀਂ ਲਊਂਗਾ। ਮਨਪ੍ਰੀਤ ਜੀ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ NRI ਨੂੰ? ਪਲੀਜ਼। ਮੈਂ ਸਰ ਸਿਰਫ ਇਹ ਸੁਨੇਹਾ ਦੇਣਾ ਚਾਹੁੰਦਾ ਜੀ, ਸਾਡੇ NRI ਭੈਣਾਂ ਭਰਾਵਾਂ ਨੂੰ, ਜੇ ਇਨ ਕੇਸ ਕੋਈ ਦਿੱਕਤ ਆਉਂਦੀ, ਸਹੀ ਸਮੇਂ ਤੇ ਸਹੀ ਸਥਾਨ ਤੇ ਉਹ ਅਪਰੋਚ ਕਰਨ ਤਾਂ ਹਰ ਮੁਸ਼ਕਲ ਦਾ ਹੱਲ ਹੋ ਜਾਏਗਾ। ਬਾਕੀ ਮੈਂ ਲਾਸਟ ਤੇ ਸਿਰਫ ਇਹ ਕਹੂੰਗਾ ਵੀ ਅਸੀਂ ਆਪਣੇ ਲਈ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ, ਜਿਹੜਾ ਵੀ ਕੇਸ ਸਾਡੇ ਧਿਆਨ ਦੇ ਵਿੱਚ ਆਉਂਦਾ ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਆਪਾਂ ਪ੍ਰੋਬਲਮ ਜਿਹੜੀ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਦੂਜੀ ਗੱਲ ਮੈਂ ਇਹ ਕਹੂੰਗਾ ਜੀ, ਇਹਨਾਂ ਨੂੰ ਹਮੇਸ਼ਾ ਪੰਜਾਬ ਵੱਲੋਂ ਠੰਡੀ ਹਵਾ ਆਊਗੀ, ਔਰ ਇਹਨਾਂ ਦਾ ਬਾਰ ਬਾਰ ਜੇ ਸਾਲ ਬਾਅਦ ਜਾਂ 2 ਸਾਲ ਬਾਅਦ ਕੋਈ ਪੰਜਾਬ ਆਉਣਾ ਚਾਹੁੰਦਾ ਤੇ ਉਹ ਹਰ ਦੂਜੇ ਤੀਜੇ ਮਹੀਨੇ ਵਾਸਤੇ ਟਿਕਟਾਂ ਬੁੱਕ ਕਰਾਇਆ ਕਰੂਗਾ ਵੀ ਨਹੀਂ ਮੈਂ ਛੇਤੀ ਹੋਵਾਂ। ਅਸੀਂ ਇਹੋ ਜਿਹਾ ਇਹਨਾਂ ਨੂੰ ਇਨਵਾਇਰਮੈਂਟ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਔਰ ਜਲਦੀ ਹੀ ਇਹਨਾਂ ਨੂੰ ਉਹ ਜਿਹੜੀ ਚੇਂਜ ਆ ਦਿਖਾਈ ਦੇਗੀ। ਸੋ ਨਾਈਸ, ਸੋ ਜੂ, ਥੈਂਕ ਯੂ ਮਨਪ੍ਰੀਤ ਜੀ। ਪਿਸ਼ੌਰਾ ਸਿੰਘ ਜੀ, ਕਲੋਜ਼ ਕਰ ਦਿਓ ਇੱਕ ਸੈਕਿੰਡ, ਜੋ ਵੀ ਕਰਨਾ। ਮੈਂ ਤਾਂ ਇਹ ਕਹੂੰਗਾ ਫਾਈਨਲੀ ਕਿ ਜਿਸ ਤਰ੍ਹਾਂ ਬਦਲਾਅ ਨਹੀਂ ਨਾ ਆਇਆ ਪੂਰਾ ਹਾਲੇ, ਬਦਲਾਅ ਦੀ ਸ਼ੁਰੂਆਤ ਹੋਈ ਹੈ। ਜੋਗਿੰਦਰ ਕੌਰ ਹੋਣਾਂ ਦੀ ਵੀ ਪੂਰੀ ਮਦਦ ਨਹੀਂ ਆਈ ਹਾਲੇ, ਮਦਦ ਦੀ ਸ਼ੁਰੂਆਤ ਸ਼ੁਰੂ ਹੋਈ ਹੈ। ਸੋ ਇਟ ਵਿਲ ਬੀ ਸੀਨ ਟਿਲ ਯੈਟ ਟੂ ਸੀ ਵੀ ਹਾਊ ਦਿਸ ਪਲੇਜ਼ ਆਊਟ, ਵੀ ਕਿਸ ਤਰ੍ਹਾਂ ਉਹਨਾਂ ਦੀ ਕੋਠੀ ਜਿਹੜੀ ਆ ਉਹਨਾਂ ਨੂੰ ਵਾਪਸ ਆਉਂਦੀ ਹੈ। ਇਹ ਉਸੇ ਤਰ੍ਹਾਂ ਹੀ ਆ, ਇਹ ਇਟ ਇਜ਼ ਜਸਟ ਐਨ ਇੰਡੀਕੇਸ਼ਨ। ਜਿਸ ਤਰ੍ਹਾਂ ਮੈਂ ਕਹਿੰਦਾ ਕਿ ਆਪਾਂ ਬੇਸ਼ੱਕ ਬਦਲਾਅ ਤਾਂ ਨਹੀਂ ਆਇਆ, ਪਰ ਬਦਲਾਅ ਦੇ ਬਾਰੇ ਵੱਲ ਨੂੰ ਸੂਈ ਤੇ ਤੁਰ ਪਏ ਹਨ। ਇਸੇ ਤਰ੍ਹਾਂ ਜੋਗਿੰਦਰ ਕੌਰ ਦੀ ਮੁਸ਼ਕਲ ਵੱਲ ਜਿਹੜਾ ਹੈ ਨਾ ਉਹ ਸ਼ੁਰੂਆਤ ਹੋਈ ਆ, ਹਾਲੇ ਮੁਸ਼ਕਲ ਹੱਲ ਨਹੀਂ ਹੋਈ। ਕਿਵੇਂ ਉਹ ਮਤਲਬ ਪੁਲਿਸ ਵਾਲੇ ਜਿਹੜਾ ਇਹਨੂੰ ਟੈਕਲ ਕਰਦੇ ਆ ਔਰ ਉਹਨਾਂ ਨੂੰ ਬਾਹਰ ਕਰਦੇ ਆ, ਦੈਟ ਇਜ਼ ਟੂ ਬੀ ਸੀਨ। ਉਹਦੇ ਤੋਂ ਆਪਾਂ ਨੂੰ ਪਤਾ ਲੱਗੇਗਾ ਵੀ ਜੋਗਿੰਦਰ ਕੌਰ ਦੀ ਪ੍ਰੋਬਲਮ ਕਿੱਥੋਂ ਤੱਕ ਸੋਲਵ ਹੋਈ ਆ, ਔਰ ਆਮ ਆਦਮੀ ਪਾਰਟੀ ਦੀ ਬਦਲਾਅ ਵਾਲੀ ਸੂਈ ਜਿਹੜੀ ਇੱਧਰ ਨੂੰ ਚੱਲੀ ਆ ਇਹ ਕਿੱਥੋਂ ਤੱਕ ਪਹੁੰਚਦੀ। ਮੈਂ ਸਰ ਇੱਕ ਚੀਜ਼ ਤੁਹਾਡੀ ਦੱਸਣਾ ਚਾਹੁੰਦਾ ਜੀ, ਜਿਹੜਾ ਕੋਠੀ ਦੀ ਗੱਲ ਕੀਤੀ ਹੈ ਵੀ ਕੋਠੀ ਕਿਵੇਂ ਮਿਲਦੀ, ਕੋਠੀ ਆਲਰੇਡੀ ਮੈਡਮ ਜੋਗਿੰਦਰ ਕੌਰ ਜੀ ਦੇ ਕਬਜ਼ੇ 'ਚ ਆ, ਔਰ ਇਹ ਉੱਥੇ ਅੰਦਰ ਬੈਠੇ ਨੇ, ਇਹ ਆਪਣੀ ਇਹਨਾਂ ਦੇ ਕੋਲ ਕਬਜ਼ਾ ਹੈ, ਉਹਨਾਂ ਦੇ ਕਬਜ਼ਾ ਕਿਸੇ ਨੇ ਨਹੀਂ ਕੀਤਾ। ਸਿਰਫ ਇਹ ਆ ਵੀ ਜਿਹੜੇ ਬੰਦੇ ਬਾਹਰ ਬੈਠੇ ਇਹਨਾਂ ਨੂੰ ਹਰਾਸ ਕਰ ਰਹੇ, ਅਸੀਂ ਉਹਦੇ ਵਾਸਤੇ ਅਸੀਂ ਕੋਈ ਨਾ ਕੋਈ ਜਿਹੜੇ ਨੇੜੇ ਦੇ ਥਾਣੇ ਵਾਲੇ ਨੇ ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ, ਔਰ ਜਲਦੀ ਜਿਹੜਾ ਮਸਲਾ ਹੱਲ ਹੋ ਜਾਏਗਾ। ਬਾਕੀ ਇਹਨਾਂ ਦੀ ਪ੍ਰੋਪਰਟੀ ਕਿਸੇ ਨੇ ਨਹੀਂ ਦੱਬੀ ਔਰ ਨਾ ਹੀ ਕੋਈ ਦੱਬ ਸਕਦਾ ਆ, ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਮੰਤਰੀ ਸਾਹਿਬ ਦੀ ਨੌਲੇਜ 'ਚ ਅਸੀਂ ਲਿਆ ਕੇ ਜੋ ਵੀ ਅੱਗੇ ਕਰਨ ਵਾਲੀ ਕਾਰਵਾਈ ਹੋਊਗੀ ਜੀ, ਅਸੀਂ ਜ਼ਰੂਰ ਜਲਦੀ ਹੀ 1-2 ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਦੇ ਦੇਣਗੇ। ਬਿਊਟੀਫੁਲ, ਥੈਂਕ ਯੂ ਵੈਰੀ ਮੱਚ ਮਨਪ੍ਰੀਤ ਜੀ ਫਾਰ ਯੋਰ ਟਾਈਮ। ਬਾਕੀ ਸਾਰਾ ਸਾਡਾ ਫਿਜੀ ਤੋਂ ਲੈ ਕੇ ਸਾਡੇ ਕੋਲ ਕੈਨੇਡਾ ਦੇ ਵਿੱਚ ਸਾਰੇ, ਸਾਡਾ ਇੱਕ ਮਨਪ੍ਰੀਤ ਜੀ ਟੀਮ ਬਣ ਰਹੀ ਹੈ ਵਰਲਡ ਵਾਈਡ ਵੈਰੀ ਬਿਗ ਵੇ, ਕਿਉਂਕਿ ਸਾਡਾ ਪਰਪਸ ਇਹ ਹੈਗਾ ਕਿ ਇਹ ਜਿਹੜੀ ਟੀਮ ਆ ਤੁਹਾਡੇ ਨਾਲ ਕੰਟੈਕਟ ਕਰੇ ਔਰ
गवर्नमेंट आउंदे जांदियां रहनियां ने तां लड़के लड़के तो उत्थे ही रहने आ ना, ठीक नहीं, कोई गवर्नमेंटां दा फर्क नहीं पैंदा। सो इस करके कोशिश यह हैगी आ कि इनवैसटमेंट बाहरों तुहाडे होवे ते वी आर वर्किंग ऑन दैट। सैकंडली तुहाडी जे तुहाडी एक तुहानूं कोई ऑफिस बना लेना चाहिए जिहड़ा कि लोग बाहर जिहड़े इनवैसटर ने ਜਿਵੇਂ ਟੀਮ ਹੈਗੀ ਆ ਕੈਨੇਡ ਯੂਐਸਏ ਤੋਂ ਸਾਰੇ ਕੁਝ ਮੇਰੇ ਕੋਲ ਬੰਦੇ ਹੈਗੇ ਆ ਜਿਹੜੇ ਕਿ ਆਉਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਬਕਾਇਦਾ ਟਾਈਮ ਦਿਓ ਸੈਕਟਰੀ ਲੈਵਲ ਤੇ ਕਰਕੇ। ਇਹ ਨਹੀਂ ਵੀ ਉਹਨਾਂ ਦੇ ਮਗਰ ਤੁਰੇ ਫਿਰਨ ਜਿਵੇਂ ਪਹਿਲਾਂ ਅਸੀਂ ਫਿਰਦੇ ਸੀਗੇ। ਸੋ ਆਈ ਥਿੰਕ ਯੂ ਹੈਵ ਟੂ ਬੀ ਅਪਰੋਚ ਟੂ ਦਾ ਐਨਆਰਆਈ, ਜਿਹੜੇ ਸਾਇੰਟਿਸਟ ਬੈਠੇ ਆ, ਵੱਡੇ ਵੱਡੇ ਟੀਚਰ ਬੈਠੇ ਆ, ਜਾਂ ਜਿਹੜੇ ਇਨਵੈਸਟਰ ਬੈਠੇ ਆ। ਆਈ ਥਿੰਕ ਯੂ ਨੀਡ ਟੂ ਦੈਟ ਕਾਇੰਡ ਆਫ ਸਰਵਰ ਅਕੋਰਡਿੰਗ ਟੂ ਮਾਈ ਇਨਫੋਰਮੇਸ਼ਨ। ਥੈਂਕ ਯੂ ਵੈਰੀ ਮਚ। ਲਾਸਟ ਤੇ ਇੱਕ ਸ਼ੇਅਰ ਬੋਲਣਾ ਚਾਹੁੰਦਾ ਜੀ। ਗੋਡ ਬਲੈਸ ਯੂ, ਥੈਂਕ ਯੂ। ਸਾਨਾ ਹੁਣੇ ਆ ਜਾਣ। ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੇ ਉਹ ਕਲਮਾਂ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਜੇ ਗਲਤ ਕਿਸੇ ਦੇ ਉੱਤੇ ਸਮਾਂ ਆਇਆ ਤੇ ਅਸੀਂ ਤੁਹਾਡੇ ਵਾਸਤੇ ਤਿਆਰ ਹਾਂ ਜੀ, ਸਮੇਂ ਦੀ ਉਡੀਕ ਕਰੋ, ਬਸ ਵਧੀਆ ਸਮਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ, ਔਰ ਤੁਹਾਨੂੰ ਖੁਸ਼ੀ ਹੋਏਗੀ ਔਰ ਵਰਲਡ ਵਾਈਡ ਪੰਜਾਬੀ ਦਾ ਨਾਂ ਰੋਸ਼ਨ ਹੋਏਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।